जस्टिव देख रहे हो तुसी, मैं के पी सिंह टू द पॉइंट तुहाडा सब दा स्वागत करता। बजट पेश होने तो बाद उस ते विश्लेषण हुंदा, उस ते चर्चावां हुंदियां। तुसी सारियां चर्चावां सुन चुके हो, सारे विश्लेषण सुन चुके हो, पर इन्हां विश्लेषणां विच्चों, इन्हां चर्चावां विच्चों पेंडू भारत तकरीबन तकरीबन आउट कीता होया, जबकि बजट विच वार वार चर्चा पेंडू भारत की हुंदी है। पेंडू भारत, पिंडां वाला भारत ते पिंडां वाला पंजाब, ते जदों किसान बैठा होवे दिल्ली बॉर्डर ते तो उहदे लई सवाल बड़ा महत्वपूर्ण हो जाता है। इसे लई सानू इह सवाल पुछना पै रहा है, डिजिटल बजट विच पेंडू इंडिया लई की है। पहला सुन लीए इनके प्रतिक्रियावां की मिली। कुछ भी खेती के लिए नहीं रखा, बल्कि पिछले साल से उसकी जो एलोकेशंस थी खेती सेक्टर के लिए वो कम कर दी गई है। तो ऊपर से सरकार किसान किसान कहती है, और ग्राउंड रियलिटी है कि हर खेती सेक्टर में हर मद पे जो जो आइटम जो पिछले साल से थी इस साल उसे कम कर दिया गया, उसकी भी निंदा की गई है। और इस सब के विरोध में हम 6 तारीख को चक्का जाम करेंगे। प्रधानमंत्री ने कहा ये बजट कृषि क्षेत्र को और ऊंचाई पे लेके जाएगा, किसानों की आमदनी दुगनी करेगा। सच्चाई अब मैं आपके सामने रख देता हूं। एग्रीकल्चर एंड एलाइड सेक्टर जो सरकार का अपना आइटम है, जिसमें एग्रीकल्चर, एनिमल हस्बेंड्री, फिशरी सब शामिल है, उन सब का कुल मिला के पिछले साल बजट था 1,54,000 करोड़ रुपया, और इस साल 1,48,000 करोड़ रुपया, 6,000 करोड़ कम किया है। जो बजट है इस साल का वो और कम कर दिया गया, इस पे अति खेद है और हर साल कम हो रहा है। जो पहला बजट था उससे लेकर अगर आज की तुलना करें तो 10% ही रह गया है। जो पहली पंचवर्षीय योजना में था अगर उससे तुलना करें तो आज खेती का बजट 10% ही रह गया उससे इस साल जो है बजट में। हमको ये है कि डायरेक्ट कैसे उनका फायदा हो सकता है, फसलों के रेट से अब किसान का भला नहीं हो सकता। अब भला होगा कि जिस हिसाब से मार्केट बढ़ रही है उसी हिसाब से मार्केट के हिसाब से ही किसानों के फसलों के रेट भी बढ़े। एक बड़ा सवाल, वो रेट नहीं बढ़ पा रहे तो दूसरे तरह से कैसे उनकी मदद हो सकती है किसान की? वो सस्ता कर्जा देकर हो सकती है, उनको इक्विपमेंट फ्री और कम पैसों। देश में एग्रीकल्चर सेक्टर को मजबूती देने के लिए, किसानों की आय बढ़ाने के लिए इस पर बजट में बहुत जोर दिया गया है, कई प्रावधान किए गए हैं। एग्रीकल्चर सेक्टर में किसानों को और आसानी से और ज्यादा ऋण मिल सकेगा, देश की मंडियों को यानी एपीएमसी को और मजबूत करने के लिए, सशक्त करने के लिए एग्रीकल्चर इंफ्रास्ट्रक्चर फंड से मदद का प्रावधान किया गया है। वड्डा सवाल इस चर्चा में असं पुछा कि कारपोरेट्स विरुद्ध दिल्ली बॉर्डर से डटे किसान केंद्र के किहड़े अंकड़ों धोखे है, इन सवालों पर ही चर्चा करांगे। दो खास मेहमान साडे मौजूद होणगे ते उन्हां तों ही सारा कुछ समझण की कोशिश करांगे। डॉक्टर राजीव खोसला इकोनमिस्ट ने तकरीबन 18 साल का तजर्बा, तो स्टूडेंट तैयार करते इकोनॉमिक्स के, तो मैं लगता नहीं गा कि इस बजट तो बाद स्टूडेंट्स को बड़ा कुछ दस सके होने हैं। डॉक्टर राजीव खोसला समझने की कोशिश करा कि इस बजट के पेंडू भारत को की मिले, शहर वाले भारत को की मिले, कारपोरेट्स को की मिले, किसान को की मिले। डॉक्टर राजीव खोसला बहुत स्वागत है सर तुहाडा। डॉक्टर पहला गर्ग एक्टिविस्ट ने, साबका रजिस्ट्रार ने वाफरी यूनिवर्सिटी ऑफ हेल्थ साइंसिस से, अक्सर जड़िया पिंडा नू बचाउण वालियां मुहिम उन्हां विच शामिल हुंदे रहिंदे आ, ते जदों दिल्ली बॉर्डर ते किसान डटे होण ते उन्हां बारे चिंता जाहिर करदे रहिंदे आ, पर एग्रीकल्चर सैक्टर नू, किरती सैक्टर नू, रुजगार सैक्टर नू की कुछ मिलिया हैगा, पेंडू भारत लई की कुछ दिता गया, उस बारे इन्हां तों समझण की कोशिश करां, क्योंकि पिंडां वाले भारत की मनरेगा की अक्सर ये चर्चा करदे रहे। डॉक्टर गर्ग बहुत स्वागत है सर तुहाडा। भी शुक्रिया जी, बहुत बहुत। सब तो पहला सवाल डॉक्टर गर्ग तुहानू ही करना चाहूँगा। डॉक्टर गर्ग, वैसे तो मैं मेरा सवाल इकोनमिस्ट को बनता, पर मैं लगता कि अंकड़ों में असं उलझ जावे, पहला अंकड़ों में पहले किसान उलझे पे है। डॉक्टर गर्ग, पेंडू भारत नहीं, पहला सवाल तुहानू तुहाडे तों लैणा चाहुंदा, पहला सवाल तुहाडे तों लैणा चाहुंदा, पेंडू भारत नूं सर की मिलिया?
ਡਾਟਾ ਗਰਗ ਪਿੰਡੂ ਭਾਰਤ ਨੂੰ ਤਾਂ ਜਿਹੜਾ ਮਿਲਣਾ ਸੀ ਉਹ ਖੋਹਿਆ ਗਿਆ ਹੈ ਕਿਵੇਂ ਐਕਸਾਈਜ਼ ਡਿਊਟੀ ਤੇ ਉਹਦੇ ਸੈਸ ਪੈਟਰੋਲ ਤੇ ਡੀਜ਼ਲ ਤੇ ਵਧਾਤਾ ਤੇ ਜਿੰਨਾ ਕੁਛ ਜਿਹੜੀ ਸਾਰੀ ਐਗਰੀਕਲਚਰ ਆ ਉਹ ਡੀਜ਼ਲ ਨਾਲ ਚੱਲ ਰਹੀ ਹੈ ਗਾਂ ਬਿਜਲੀ ਨਾਲ ਹੋਰ ਨਾਲ ਜਿੰਨੇ ਟਰੈਕਟਰਾਂ 'ਚ ਡੀਜ਼ਲ ਹੀ ਪੈਂਦਾ ਪਾਣੀ ਨਾਲ ਤਾਂ ਚੱਲਦੇ ਨਹੀਂ ਹੈਗੇ ਤੇ ਇਸ ਕਰਕੇ ਉਹਨਾਂ ਦੇ ਵਾਸਤੇ ਤਾਂ ਮਹਿੰਗ ਹੋ ਗਈ ਤੇ ਸਮਾਨ ਜਿਹੜਾ ਸੀ ਉਹ ਨਹੀਂ ਦੂਜਾ ਹੈਗਾ ਸਿਹਤ ਦੇ ਵਿੱਚ ਜੇ ਉਹਨਾਂ ਨੂੰ ਲੋੜ ਹੁੰਦੀ ਹੈ ਤਾਂ ਸਿਹਤ 'ਤੇ ਜਿਹੜਾ ਪੈਸਾ ਜ਼ਿਆਦਾ ਖਰਚ ਹੋਣਾ ਹੈ ਉਹ ਖਰਚ ਉਹਨਾਂ ਦੇ ਇਹ ਬਿਮਾਰੀਆਂ ਨੂੰ ਰੋਕਣ ਵਾਸਤੇ ਨਹੀਂ ਹੋਣਾ ਉਹ ਲੈਬੋਰਟਰੀਆਂ ਬਣਾਉਣ ਦੇ ਉੱਤੇ ਵੱਡੇ ਹਸਪਤਾਲ ਬਣਾਉਣ ਦੇ ਉੱਤੇ ਜਿੱਥੇ ਉਹਨਾਂ ਦੀ ਪਹੁੰਚ ਨਹੀਂ ਹੈ ਉਹ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ ਵੀ ਉਹ ਜਾ ਕੇ ਉੱਥੇ ਇਲਾਜ ਕਰਾ ਸਕਣ ਉਹ ਮਹਿੰਗਾ ਬੜਾ ਹੈ ਸੋ ਉਹਨਾਂ ਦੇ ਉੱਥੋਂ ਵੀ ਆ ਫਿਰ ਤੀਜਾ ਇਹਨਾਂ ਨੇ ਕਿਹਾ ਅਸੀਂ ਸਕੂਲਾਂ ਬਾਰੇ ਕਹਿੰਦੇ ਅਸੀਂ 1000 ਸੈਨਿਕ ਸਕੂਲ ਖੋਲ੍ਹਾਂਗੇ ਉਹ ਜਿਹੜੇ ਸੈਨਿਕ ਸਕੂਲ ਖੋਲ੍ਹਣਗੇ ਉਹ ਐਨ ਜੀ ਓ ਨਾਲ ਰਲ ਕੇ ਖੋਲ੍ਹਣੇ ਨੇ ਜਦ ਐਨ ਜੀ ਓ ਨਾਲ ਰਲ ਕੇ ਖੋਲ੍ਹਣੇ ਮਤਲਬ ਪ੍ਰਾਈਵੇਟ ਹੀ ਆ ਬੇਸਿਕਲੀ ਸੋ ਉਹਨਾਂ ਦੀ ਜਿਹੜੀ ਸਿੱਖਿਆ ਜਿਹੜਾ ਆਮ ਸਕੂਲ ਹੈ ਪਿੰਡ ਦਾ ਉਹਦੇ ਵਿੱਚ ਜਿੱਥੇ ਗਰੀਬ ਦਾ ਬੱਚਾ ਪੜ੍ਹਦਾ ਉਹਦੀ ਸਿੱਖਿਆ ਦਾ ਵੀ ਕੁਛ ਨਹੀਂ ਫਿਰ ਇਹਨਾਂ ਨੇ ਆਖਿਆ ਅਸੀਂ ਇਨਫਰਾਸਟਰਕਚਰ ਪੇਂਡੂ ਉਸਦੇ ਵਿੱਚ ਡਿਵੈਲਪ ਕਰਨ ਵਾਸਤੇ ਤਾਂ ਕਿਹਾ ਵੀ ਅਸੀਂ ਰੂਰਲ ਏਰੀਆ 'ਚ 30,000 ਕਰੋੜ ਤੋਂ 40,000 ਕਰੋੜ ਕਰਾਂਗੇ ਪਰ ਉਹ 40,000 ਕਰੋੜ ਕਿਹੜੀ ਗੱਲ 'ਤੇ ਕਰਨਾ ਉਹਨੂੰ ਰੂਰਲ ਇਨਫਰਾਸਟਰਕਚਰ ਕਿਸ ਨੂੰ ਕਿਹਾ ਉਹ ਉਸ ਚੀਜ਼ ਨੂੰ ਰੂਰਲ ਇਨਫਰਾਸਟਰਕਚਰ ਕਿਹਾ ਜਿਹੜੀ ਐਗਰੀਕਲਚਰ ਕ੍ਰੈਡਿਟ ਸੁਸਾਇਟੀਆਂ ਬਣਾ ਕੇ ਵੱਡੇ ਜਿਹੜੇ ਨੇ ਉਹਨਾਂ ਨੂੰ ਬੈਨੀਫਿਟ ਦਏਗਾ ਉਹ ਕਾਮਨ ਜਿਹੜਾ ਸਧਾਰਨ 2 ਏਕੜ ਵਾਲਾ 5 ਏਕੜ ਵਾਲਾ 4 ਹੈਕਟੇਅਰ ਤੱਕ ਦਾ ਕਿਸਾਨ ਹੈ ਉਹਨੂੰ ਉਹਦਾ ਕੋਈ ਬੈਨੀਫਿਟ ਨਹੀਂ ਹੋਣਾ ਰਾਧਰ ਉਹਦਾ ਲੋਸ ਹੋਣਾ ਕਿਉਂਕਿ ਉਹਦੀ ਜਿਹੜੀ ਜ਼ਮੀਨ ਹੈ ਥੋੜ੍ਹੀ ਬਹੁਤੀ ਉਹਦੇ ਜਿਹੜੇ ਅਸਾਸੇ ਨੇ ਉਹ ਅਕਵਾਇਰ ਕਰੇ ਜਾਣੇ ਨੇ ਉਹਨਾਂ ਚੀਜ਼ਾਂ ਵਾਸਤੇ ਜਿਹੜੀਆਂ ਚੀਜ਼ਾਂ ਉਹਨਾਂ ਨੇ ਵੱਡਿਆਂ ਨੂੰ ਬਣਾ ਕੇ ਦੇਣੀਆਂ ਨੇ ਜਿਵੇਂ ਸੜਕਾਂ ਦੇ ਉੱਤੇ ਤਾਂ ਹੁਣ ਹੀ ਰੌਲਾ ਪੈ ਰਿਹਾ ਉਹਨੂੰ ਉਹ ਰੂਰਲ ਇਨਫਰਾਸਟਰਕਚਰ ਵੀ ਕਹਿੰਦੇ ਨੇ ਵੀ ਪਿੰਡਾਂ ਦੇ ਵਿੱਚੋਂ ਵੱਡੀ ਜਰਨੈਲੀ ਸੜਕ ਨਿਕਲ ਰਹੀ ਹੈ ਜੀ ਤੁਹਾਡੇ ਵਾਸਤੇ ਬੜਾ ਵੱਡਾ ਰਸਤਾ ਬਣ ਗਿਆ ਲੋਕ ਰੌਲਾ ਪਾ ਰਹੇ ਵੀ ਸਾਡੀ ਤੁਸੀਂ ਉਪਜਾਊ ਜ਼ਮੀਨ ਲੈ ਰਹੇ ਹੋ ਸੋ ਮੈਨੂੰ ਇਹ ਲੱਗਦਾ ਪਾਣੀ ਦੇ ਉੱਤੇ ਇੱਦਾਂ ਹੀ ਪਾਣੀ ਦੇ ਉੱਤੇ ਇਹਨਾਂ ਨੇ ਕਿਹਾ ਸੀ ਪੀਣ ਦਾ ਪਾਣੀ 2.5 ਲੱਖ ਕਰੋੜ ਇਹ ਕਿੰਨਾ ਖਰਚ ਕਰਨ ਦੀ ਗੱਲ ਕਰਦੇ ਨੇ ਉਹ 'ਚ ਪਾਣੀ ਮੁੱਲ ਉਹਦਾ ਪਾਣੀ ਰੂਰਲ ਏਰੀਏ ਦੇ ਵਿੱਚ ਜਿਹੜਾ ਪੀਣ ਦਾ ਪਾਣੀ ਮਿਲ ਰਿਹਾ ਅੱਜ ਵਰਲਡ ਬੈਂਕ ਦੀ ਸਕੀਮ ਦੇ ਥੱਲੇ ਉਹ 150 ਰੁਪਈਏ ਕਿਲੋ ਲੀਟਰ ਮਿਲ ਰਿਹਾ ਜਦਕਿ ਚੰਡੀਗੜ੍ਹ ਦੇ ਸ਼ਹਿਰ ਦੇ ਵਿੱਚ ਘਰ ਦੇ ਵਿੱਚ ਤੁਹਾਡੇ ਪਾਣੀ ਆ ਰਿਹਾ 6-7-8 ਰੁਪਏ ਲੀਟਰ ਦੇ ਵਿੱਚ ਕਿਲੋ ਲੀਟਰ ਦੇ ਵਿੱਚ ਸੋ ਉਹਨੂੰ ਤਾਂ ਪਹਿਲਾਂ ਹੀ 20 ਗੁਣਾ ਮਿਲ ਰਿਹਾ ਸੀ ਹੁਣ ਹੋਰ ਮਹਿੰਗਾ ਹੋ ਜਾਣਾ ਠੀਕ ਹੈ ਡਾਕਟਰ ਖੋਸਲਾ ਮੈਨੂੰ ਡਾਕਟਰ ਗਰਗ ਦੀਆਂ ਗੱਲਾਂ ਤੋਂ ਕੁਝ ਇਸ ਤਰੀਕੇ ਨਾਲ ਸਮਝ ਆ ਰਿਹਾ ਕਿ ਜੋ ਕਾਰਪੋਰੇਟਸ ਵਿਰੁੱਧ ਕਿਸਾਨਾਂ ਨੇ ਲੜਾਈ ਸ਼ੁਰੂ ਕੀਤੀ ਹੋਈ ਹੈ ਉਹ ਕਾਰਪੋਰੇਟਸ ਵਿਰੁੱਧ ਲੜਾਈ ਹੈ ਜਿਹੜੀ ਕਿਸਾਨਾਂ ਦੀ ਇਸ ਬਜਟ ਨੇ ਹੋਰ ਕਮਜ਼ੋਰ ਕਰ ਦਿੱਤੀ ਹੈ ਮੈਨੂੰ ਉਹ ਸਮਝ ਆਇਆ ਡਾਕਟਰ ਖੋਸਲਾ ਤੁਹਾਨੂੰ ਕੋਈ ਨਵਾਂ ਸਮਝ ਆਇਆ ਕਿਰਪਾ ਕਰਕੇ ਮੈਨੂੰ ਸਮਝਾ ਦਿਓ ਸਾਡੇ ਦਰਸ਼ਕਾਂ ਨੂੰ ਵੀ ਸਮਝਾ ਦਿਓ ਜਿਹੜੀ ਕੇਪੀ ਜੀ ਤੁਸੀਂ ਗੱਲ ਕੀਤੀ ਹੈ ਵੀ ਕਾਰਪੋਰੇਟਸ ਦੇ ਔਰ ਕਿਸਾਨਾਂ ਦੇ ਵਿਚਕਾਰ ਜਿਹੜੀ ਇਸ ਵੇਲੇ ਇੱਕ ਜੰਗ ਛਿੜੀ ਹੋਈ ਹੈ ਬਿਲਕੁਲ ਠੀਕ ਹੈ ਜੀ ਉਹ ਵਧੇਗੀ ਇਹਦੇ ਇਹਦੇ ਨਾਲ ਇਸ ਚੀਜ਼ ਇਹਦੇ ਵਿੱਚ ਦੋ ਰਾਵਾਂ ਨਹੀਂ ਹੈਗੀਆਂ ਕਿ ਇਹ ਜਿਹੜਾ ਬਜਟ ਹੈ ਕਾਰਪੋਰੇਟਾਂ ਦੇ ਵਾਸਤੇ ਹੀ ਬਣਿਆ ਹੈ ਔਰ ਇਹਦੀ ਜਿਹੜੀ ਤਸਦੀਕ ਹੈ ਜੇ ਆਪਾਂ ਉਹ ਕਰਨੀ ਹੈ ਤਾਂ ਅੱਜ ਦੀ ਆਪਾਂ ਸਟਾਕ ਮਾਰਕੀਟ ਦੇਖ ਸਕਦੇ ਹਾਂ ਸਟਾਕ ਮਾਰਕੀਟ ਜਿਹੜੀ ਹੈ ਪਿਛਲੇ 2 ਸਾਲਾਂ ਦੇ ਵਿੱਚ ਸਟਾਕ ਮਾਰਕੀਟ ਕਿਉਂਕਿ ਮੈਂ ਲਗਾਤਾਰ ਉਹਦੇ 'ਤੇ ਵੀ ਨਜ਼ਰ ਰੱਖ ਰਿਹਾ ਸੀ ਪਿਛਲੇ 2 ਸਾਲਾਂ ਦੇ ਵਿੱਚ ਜਿਹੜੀ ਸਟਾਕ ਮਾਰਕੀਟ ਹੈ ਪਿਛਲੇ ਸਾਲ 2.5% ਗਿਰੀ ਹੈ ਉਸ ਤੋਂ ਪਹਿਲਾਂ 1% ਗਿਰੀ ਹੈ ਜਦੋਂ ਬਜਟ ਜਿਹੜਾ ਹੈ ਉਹ ਪੇਸ਼ ਹੋਏ ਨੇ ਅੱਜ ਜਿਹੜੀ ਸਟਾਕ ਮਾਰਕੀਟ ਹੈ 3% ਦਾ ਹੁੰਗਾਰਾ ਲੈ ਕੇ ਗਈ ਹੋਈ ਹੈ ਤਾਂ ਜਿਹੜਾ ਤੁਸੀਂ ਪੁਆਇੰਟ ਕਿਹਾ ਬਿਲਕੁਲ ਠੀਕ ਹੈ ਕਾਰਪੋਰੇਟਾਂ ਨੂੰ ਇਹਦੇ ਵਿੱਚ ਬਹੁਤ ਕੁਛ ਮਿਲ ਰਿਹਾ ਪ੍ਰਾਈਵੇਟ ਹੱਥਾਂ ਦੇ ਵਿੱਚ ਸਾਰੀ ਚੀਜ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਨੇ ਜਦਕਿ ਜਿਹੜੇ ਲੋਕਾਂ ਤੱਕ ਕਿਉਂਕਿ ਸਾਡੇ ਤੋਂ ਦੇਖੋ ਜੇ ਅਸੀਂ ਪਿਛਲੇ ਸਾਲ ਦਾ ਇੱਕ ਵਾਰੀ ਗੱਲ ਕਰੀਏ ਨਾ ਤਾਂ ਪਿਛਲੇ ਸਾਲ ਦੇ ਸਾਡੇ ਮੁੱਖ ਮੁੱਦੇ ਕੀ ਸੀ ਜਿਨ੍ਹਾਂ ਦੇ ਵਾਸਤੇ ਅਸੀਂ ਬਜਟ ਦੀ ਉਡੀਕ ਕਰ ਰਹੇ ਸੀ ਵੀ ਅਗਲੇ ਸਾਲ ਜਿਹੜੀਆਂ ਚੀਜ਼ਾਂ ਇਸ ਮਹਾਂਮਾਰੀ ਤੋਂ ਬਾਅਦ ਜਦੋਂ ਅਸੀਂ ਨਿਕਲਾਂਗੇ ਤਾਂ ਕਿਹੜੀਆਂ ਚੀਜ਼ਾਂ ਅਸੀਂ ਠੀਕ ਕਰਾਂਗੇ ਅਸੀਂ ਗੱਲ ਕਰ ਰਹੇ ਸੀ ਬੇਰੁਜ਼ਗਾਰੀ ਦੀ ਵੀ ਬੇਰੁਜ਼ਗਾਰੀ ਕਿਤੇ ਠੀਕ ਹੋਏਗੀ ਅਸੀਂ ਹੈਲਥ ਸੈਕਟਰ ਦੀ ਸਿਹਤ ਖੇਤਰ ਦੀ ਗੱਲ ਕਰ ਰਹੇ ਸੀ ਵੀ ਇਹ ਠੀਕ ਹੋਏਗਾ ਅਸੀਂ ਗੱਲ ਕਰ ਰਹੇ ਸੀ ਵੀ ਲੋਕਾਂ ਦੀ ਡਿਮਾਂਡ ਜਿਹੜੀ ਹੈ ਵਧੇਗੀ ਪਰ ਜਿਹੋ ਜਿਹਾ ਬਜਟ ਪੇਸ਼ ਹੋਇਆ ਇਹਦੇ ਨਾਲ ਲੱਗਦਾ ਨਹੀਂ ਕਿ ਇਹ ਚੀਜ਼ਾਂ ਐਡਰੈਸ ਹੋਣਗੀਆਂ ਠੀਕ ਹੈ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਆਤਮ ਨਿਰਭਰ ਵਾਲਾ ਭਾਰਤ ਕਿਹਾ ਜਾਂਦਾ ਜਦੋਂ ਆਤਮ ਨਿਰਭਰ ਵਾਲੇ ਭਾਰਤ ਦੇ ਵਿੱਚ ਇਹ ਸਵਾਲ ਪੁੱਛੇ ਜਾਣ ਕਿ ਕਿਸ ਤਰੀਕੇ ਨਾਲ ਇਹ ਆਤਮ ਨਿਰਭਰ ਵਾਲਾ ਭਾਰਤ ਹੋਵੇਗਾ ਅਤੇ ਡਿਜੀਟਲ ਬਜਟ ਵਿੱਚ ਪੇਂਡੂ ਇੰਡੀਆ ਲਈ ਕੀ ਹੋਵੇਗਾ ਉਹ ਸਾਰੇ ਸਵਾਲਾਂ ਦੇ ਵਿਚਾਲੇ ਸਵਾਲ ਇਹ ਵੀ ਪੁੱਛਣਾ ਬਣਦਾ ਹੈ ਕਿ ਕਰੋਨਾ ਦੇ ਦਬਾਅ ਹੇਠ ਕਰੋਨਾ ਦੇ ਪ੍ਰਭਾਵ ਹੇਠ ਕਰੋਨਾ ਦੇ ਅਸਰ ਹੇਠ ਅਸੀਂ ਆਪਦਾ ਬਜਟ ਆ ਜਿਹੜਾ ਉਸ ਤਰੀਕੇ ਨਾਲ ਪੇਸ਼ ਕਰ ਸਕੇ ਹਾਂ ਉਸ ਤਰੀਕੇ ਨਾਲ ਰੱਖ ਸਕੇ ਹਾਂ ਇਹ ਸਵਾਲ ਆਪਣੇ ਆਪ ਵਿੱਚ ਵੱਡਾ ਹੈਗਾ ਪਰ ਕਰੋਨਾ ਸਿਰਫ ਬਹਾਨਾ ਤਾਂ ਨਹੀਂ ਕਰੋਨਾ ਦੇ ਕਰਕੇ ਇਕਨੋਮਿਕ ਗਰੋਥ ਹੈ ਜਿਹੜੀ ਸਾਡੀ ਉਹਦੇ 'ਤੇ ਅਸਰ ਪਿਆ ਕਿੰਨਾ ਪਿਆ ਪਰ ਉਹ ਸਭ ਦੇ ਵਿਚਾਲੇ ਸਾਨੂੰ ਸਮਝਣਾ ਪਊਗਾ ਕਿ ਜੋ ਅਸੀਂ ਟੀਚੇ ਮਿੱਥੇ ਹੋਏ ਆ ਉਹ ਕਰੋਨਾ ਦੇ ਦਬਾਅ ਹੇਠ ਕਰੋਨਾ ਦੇ ਪ੍ਰਭਾਵ ਹੇਠ ਉਹਨਾਂ ਟੀਚਿਆਂ ਤੋਂ ਅਸੀਂ ਪਿੱਛੇ ਤਾਂ ਨਹੀਂ ਜਾ ਰਹੇ ਬਹੁਤ ਸਾਰੇ ਸਵਾਲ ਆ ਵਾਪਸ ਆ ਕੇ ਪੁੱਛੂੰਗਾ ਜ਼ਰੂਰ ਕਾਰਪੋਰੇਟਸ ਵਿਰੁੱਧ ਦਿੱਲੀ ਦੇ ਬਾਰਡਰਾਂ 'ਤੇ ਡਟੇ ਕਿਸਾਨ ਕੇਂਦਰ ਦੇ ਕਿਹੜੇ ਅੰਕੜਿਆਂ ਤੋਂ ਔਖੇ ਆ
खोसला साहब मैंने एक चीज़ का जवाब दे दो। करोना करके सर बहुत असर पिया, सारे मुल्कों में असर पिया, सर बहुत घट मुल्क है जिन्होंने आपदे आप को बचा के रखे। मेरा सवाल है खोसला साहब, ये जिहड़ा बजट पेश किया गया इसलिए इहदे विच ज़्यादा चीज़ा नहीं दसिया जा सकिया क्योंकि करोना का असर सीगा कि करोना वैक्सीन लिए भी सर वैक्सीनेशन लिए भी पैसे रखने से बजट बहुत वड्डा 35,000 करोड़ का। ਇਹ ਤਾਂ ਇੱਕ ਕਾਰਕ ਹੈ ਜਿਹੜਾ ਕਰੋਨਾ ਦੇ ਲਈ ਪੈਸਾ ਰੱਖਣਾ ਸੀ ਜਾਂ ਸਿਹਤ ਖੇਤਰ ਦੇ ਲਈ ਜਿਹੜੀ ਜਿਹੜੀ ਡਿਸਟ੍ਰੀਬਿਊਸ਼ਨ ਹੈ ਜਿਹੜੇ ਫੰਡ ਜਿਹੜੀ ਹੈ ਵਧਾਈ ਹੈ ਉਹ ਇੱਕ ਕਾਰਨ ਹੈ। ਜੇ ਉਸ ਤੋਂ ਆਪਾਂ ਪਹਿਲਾਂ ਦੇਖਦੇ ਹਾਂ ਕਰੋਨਾ ਤੋਂ ਪਹਿਲਾਂ ਵੀ ਸਾਡੀ ਤਾਂ ਇਕਨੋਮੀ ਜਿਹੜੀ ਹੈ ਲੀਹਾਂ ਤੋਂ ਉਤਰੀ ਹੋਈ ਸੀ। ਜਿਹੜਾ ਤੁਸੀਂ ਕਹਿੰਦੇ ਹੋ ਨਾ ਖੋਸਲਾ ਸਾਹਿਬ ਇਹ ਤਾਂ ਤੁਸੀਂ ਕਹਿੰਦੇ ਹੋ ਨਾ, ਸਰਕਾਰ ਤਾਂ ਕਹਿੰਦੀ ਹੈ ਕਰੋਨਾ ਕਰਕੇ ਸਾਡੇ 'ਤੇ ਅਸਰ ਪਿਆ, ਉਹ ਤਾਂ 5 ਟ੍ਰਿਲੀਅਨ ਦਾ ਟਾਰਗੇਟ ਰੱਖਿਆ ਹੋਇਆ ਉਹਨਾਂ ਨੇ, ਤੁਸੀਂ ਕਿਉਂ ਕਹਿ ਰਹੇ ਹੋ? सरकार के जिहड़े इंडिकेटर्स ने जिन्हां ते सरकार गल करदी है बहुत अलग चीजां ने। सरकार गल करदी है GST पिछले 2 महीनों के लगातार 1 लाख तो उत्ते रिकॉर्ड GST के उत्तों सरकार को पैसा मिल रहा है। सरकार गल करदी है स्टॉक मार्केट बहुत ज्यादा उत्ते गई है। सरकार गल करदी है पावर जिहड़ी है उहदी कंजम्पशन बहुत वध गई है। सरकार गल करदी है वी कारां दी सेल जिहड़ी है उह वधनी शुरू हो गई है। तो सरकार दे जिहड़े अंकड़े ने ना जिहड़ी सरकार दी नजरिया देखण दा चीजां दा उह हैगा ਉਹ ਨਜ਼ਰੀਆ ਹੈਗਾ ਜਿਹੜਾ ਅਮੀਰਾਂ ਦਾ ਨਜ਼ਰੀਆ ਜਿਹੜਾ ਸਰਮਾਏਦਾਰ ਦਾ ਪੱਖ ਹੈ। ਜਦੋਂ ਅਸੀਂ ਬੇਰੁਜ਼ਗਾਰੀ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਇਨਫਲੇਸ਼ਨ ਦੀ ਗੱਲ ਕਰਦੇ, ਜਦੋਂ ਅਸੀਂ ਇਹ ਗੱਲ ਕਰਦੇ ਹਾਂ ਵੀ ਮਾਰਕੀਟ ਦੇ ਵਿੱਚ ਨਿਵੇਸ਼ ਨਹੀਂ ਹੋ ਰਿਹਾ, ਨਵਾਂ ਪ੍ਰਾਈਵੇਟ ਵਾਲਾ ਵੀ ਨਹੀਂ ਆ ਰਿਹਾ, ਸਰਕਾਰ ਵੀ ਨਹੀਂ ਲੈ ਕੇ ਆ ਰਹੀ, ਤਾਂ ਉਹ ਪੱਖ ਕੁਛ ਹੋਰ ਬਣਦਾ। ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਸਿੱਖਿਆ ਖੇਤਰ ਦੇ ਵਿੱਚ ਜਿਹੜਾ ਸਿਹਤ ਖੇਤਰ ਵਾਸਤੇ ਸਰਕਾਰ ਨੇ ਪੈਸਾ ਰੱਖਿਆ, ਕਿਆ ਉਹਦੇ ਕਰਕੇ ਸਾਰੀਆਂ ਚੀਜ਼ਾਂ ਨਹੀਂ ਆਈਆਂ? ਨਹੀਂ ਜੀ, ਸਰਕਾਰ ਦੇ ਕੋਲ ਹੈ ਹੀ ਕੁਛ ਨਹੀਂ ਸੀ। ਸਰਕਾਰ ਦੇ ਕੋਲ ਕਿਸੇ ਪੈਸੇ, ਸਰਕਾਰ ਨੇ ਜਦੋਂ ਪੈਟਰੋਲ ਡੀਜ਼ਲ ਦੇ ਰੇਟ ਜਿਹੜੇ ਸੀ ਉਹ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ $30 ਪਰ ਬੈਰਲ ਵਿਕ ਰਹੇ ਸੀ, ਤਾਂ ਸਰਕਾਰ ਨੇ ਸਾਡੇ ਉੱਤੇ ਐਡੀਸ਼ਨਲ ਟੈਕਸ ਲਾਏ ਆ। ਔਰ ਉਸੇ ਦਾ ਨਤੀਜਾ ਕਿ ਸਰਕਾਰ ਦੇ ਕੋਲ ਜਿਹੜਾ ਹੈ ਸਿਵਾਏ ਐਕਸਾਈਜ਼ ਡਿਊਟੀ ਦੇ ਹੋਰ ਕਿਤੋਂ ਮਾਲੀਆ ਇਕੱਠਾ ਨਹੀਂ ਹੋਇਆ। ਕਾਰਪੋਰੇਟ ਟੈਕਸ ਚੋਂ ਸਰਕਾਰ ਨੂੰ ਪੈਸਾ ਨਹੀਂ ਮਿਲਿਆ, ਕਸਟਮ ਡਿਊਟੀ ਚੋਂ ਪੈਸਾ ਨਹੀਂ ਮਿਲਿਆ, GST ਤੋਂ ਨਹੀਂ ਮਿਲਿਆ, ਇਨਕਮ ਟੈਕਸ ਤੋਂ ਨਹੀਂ ਮਿਲਿਆ। ਸਟ੍ਰਿੰਜੈਂਟ ਜਿਹੜਾ ਲੋਕਡਾਊਨ ਹੋਇਆ ਸੀ ਉਹ ਸਿਰਫ ਸਾਡੇ ਇਕਨੋਮੀ ਦੇ ਵਿੱਚ ਹੋਇਆ ਸੀ, ਤਾਂ ਇਸ ਕਰਕੇ ਸਰਕਾਰ ਦੇ ਕੋਲ ਬਹੁਤਾ ਹੈ ਨਹੀਂ ਗਾ ਕੋਈ ਜੋ ਦੇ ਸਕਦੀ ਸੀ ਸਰਕਾਰ। ਸਰਕਾਰ ਤਾਂ ਵੇਚਣ 'ਤੇ ਆਈ ਹੋਈ ਹੈ ਸਭ ਕੁਛ। ਬੜਾ ਵੱਡਾ ਪੁਆਇੰਟ ਤੁਸੀਂ ਚੱਕਤਾ, ਸਰਕਾਰ ਵੇਚਣ 'ਤੇ ਆਈ ਹੈ ਸਭ ਕੁਛ। ਡਾਕਟਰ ਗਰਗ, ਮੈਂ ਸਰ ਸਿਹਤ ਸੈਕਟਰ ਵਾਲਾ ਤੁਹਾਡੇ ਤੋਂ ਸਵਾਲ ਨਹੀਂ ਲੈਣਾ, ਮੈਨੂੰ ਪਤਾ ਸਿਹਤ ਸੈਕਟਰ 'ਤੇ ਤੁਹਾਡੀ ਬਹੁਤ ਕਮਾਂਡ ਹੈਗੀ ਹੈ। ਮੈਂ ਸਰ ਸਵਾਲ ਤੁਹਾਡੇ ਤੋਂ ਇਹ ਲੈਣਾ ਕਿ ਜਿਸ ਤਰੀਕੇ ਨਾਲ ਕਿਸਾਨ ਉੱਥੇ ਬੈਠੇ ਆ, ਉਹਨਾਂ ਕਿਸਾਨਾਂ ਨੂੰ ਸਿੱਧੇ ਸਿੱਧੇ ਤੌਰ 'ਤੇ ਤਾਂ ਕੁਛ ਨਹੀਂ ਕਿਹਾ ਗਿਆ, ਅਸਿੱਧੇ ਤੌਰ 'ਤੇ ਇਹ ਕਿਹਾ ਗਿਆ ਕਿ ਅਸੀਂ ਐਗਰੀਕਲਚਰ ਸੈਕਟਰ ਜਿਹੜਾ ਬਜਟ ਹੈ ਉਸ ਨੂੰ ਪਹਿਲਾਂ ਨਾਲੋਂ ਵਧਾਇਆ, MSP ਜਾਰੀ ਰਹੂਗੀ, 22 ਫਸਲਾਂ ਜਿਹੜੇ ਬਰਾਮਦ ਜ਼ਿਕਰ ਕੀਤਾ ਗਿਆ ਉਹਨਾਂ ਨੂੰ ਜੋੜਿਆ ਗਿਆ। ਡਾਟਾ ਕਰਕੇ ਉਹਨਾਂ ਨੂੰ ਅੰਕੜਿਆਂ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਖੇਤੀ ਸੈਕਟਰ ਲਈ, ਪੇਂਡੂ ਭਾਰਤ ਲਈ ਅਸੀਂ ਤਿਆਰ ਬੈਠੇ ਹਾਂ, ਤੁਸੀਂ ਚਿੰਤਾ ਨਾ ਕਰੋ, ਕਾਰਪੋਰੇਟ ਦੀ ਸਰਕਾਰ ਨਹੀਂ ਹੈਗੀ ਇਹ। ਡਾਟਾ ਕਰਕੇ ਬਿਲਕੁਲ, ਮੈਂ ਇਹ 2-3 ਗੱਲਾਂ ਛੋਟੀ ਛੋਟੀਆਂ ਕਹਾਂਗਾ। 16,500 ਕਰੋੜ ਦਾ ਜਿਹੜਾ ਕਰਜ਼ਾ, 16,500 ਕਰੋੜ ਦੇ ਜਿਹੜੇ ਕਰਜ਼ੇ ਦੀ ਗੱਲ ਕਰੀ ਹੈ, ਉਹ ਕਰਜ਼ਾ ਦਿੱਤਾ ਜਾਏਗਾ ਕ੍ਰੈਡਿਟ ਵਾਸਤੇ ਗੱਲ ਕਰੀ ਹੈ ਖੇਤੀ ਵਾਸਤੇ, ਨਾ ਕਿ ਖੇਤੀ ਨੂੰ ਕੋਈ ਰਾਹਤ ਉਹਨਾਂ ਦੇ ਕਰਜ਼ੇ 'ਤੇ ਜਾਂ ਹੋਰ 'ਤੇ, ਉਹ ਜਿਹੜੀ ਰਾਹਤ ਹੈ ਉਹ ਵੱਡਿਆਂ ਨੇ ਦਿੱਤੀ ਹੈ। ਦੂਜੀ ਗੱਲ ਜਿਹੜੀ ਕਹੀ ਗਈ ਵੀ ਅਸੀਂ ਕਣਕ ਇੰਨੇ 32 ਲੱਖ ਨੂੰ 46 ਲੱਖ ਨੇ ਖਰੀਦ ਲਈ, ਅਤੇ ਜਦਕਿ ਪਹਿਲਾਂ 32 ਲੱਖ ਸੀਗਾ, ਅਤੇ ਝੋਨਾ ਵੱਧ ਲੋਕਾਂ ਨੇ ਖਰੀਦਿਆ, ਉਹਦੇ ਉੱਤੇ ਕਰਕੇ ਭਰਮਾਊ ਅੰਕੜੇ ਦੇ ਕੇ ਜੇ 9 ਕਰੋੜ ਕਿਸਾਨ ਹੈ ਇਹਨਾਂ ਦੀ ਗਿਣਤੀ ਦੇ ਹਿਸਾਬ ਨਾਲ, ਉਹ ਜੋ ਮੰਨ ਲਓ 46 ਲੱਖ ਦੀ ਕਣਕ ਵਿਕ ਵੀ ਗਈ ਇਹਨਾਂ ਦੇ ਹਿਸਾਬ ਨਾਲ, ਤਾਂ ਫਿਰ ਕਿੰਨਾ ਕੁ ਹੋਇਆ, ਕਿੰਨੇ ਪਰਸੈਂਟ ਹੋਇਆ? ਸੋ ਇਹ ਦੂਜਾ। ਤੀਜੀ ਗੱਲ ਇੱਕ ਹੋਰ ਹੈ, ਇਹ ਕਰੋਪ ਇੰਸ਼ੋਰੈਂਸ ਦੀ ਗੱਲ ਕਰਦੇ ਨੇ ਜਿਹੜੀ ਕਿਸਾਨ ਦੀ, ਤੁਸੀਂ ਉੱਥੇ ਜਿਹੜਾ ਬੈਠਾ ਉੱਥੇ, ਕਰੋਪ ਇੰਸ਼ੋਰੈਂਸ ਦੇ ਵਿੱਚ ਇਹਨਾਂ ਨੇ ਇੰਸ਼ੋਰੈਂਸ ਦੇ ਵਿੱਚ FDI ਵਧਾ ਦਿੱਤੀ ਹੈ, ਅਤੇ FDI 49% ਕਰ ਦਿੱਤੀ ਹੈ, ਅਤੇ GIC ਜਿਹੜੀ ਹੈ ਜਨਰਲ ਇੰਸ਼ੋਰੈਂਸ ਕਾਰਪੋਰੇਸ਼ਨ ਉਹਨੂੰ ਵੇਚਣ ਦਾ ਫੈਸਲਾ ਕਰਤਾ ਹੈ। ਉਹ ਜਦ ਤੁਸੀਂ ਸਰਕਾਰੀ ਕੰਪਨੀ ਕੋਈ ਇੰਸ਼ੋਰੈਂਸ ਨਹੀਂ ਕਰੇਗੀ, ਪ੍ਰਾਈਵੇਟ ਕਰੇਗੀ, ਉਹ ਪਹਿਲਾਂ ਹੀ ਕਿੰਨੀਆਂ ਸਵਾਮੀਨਾ ਇਹਦੀਆਂ ਰਿਪੋਰਟਸ ਹੈਗੀਆਂ ਨੇ ਕਿ ਜਿੰਨੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਕਰੋਪ ਇੰਸ਼ੋਰੈਂਸ ਕਰੀ ਸੀ ਉਹਦੇ 'ਚ ਤਕਰੀਬਨ 90-70% ਤੋਂ ਲੈ ਕੇ 90% ਪੈਸਾ ਜਿਹੜਾ ਹੈ ਉਹ ਇੰਸ਼ੋਰੈਂਸ ਕੰਪਨੀਆਂ ਲੈ ਗਈਆਂ, ਜਿਹੜਾ ਪ੍ਰੀਮੀਅਮ ਜਿੰਨਾ ਮਿਲਿਆ ਅਤੇ ਜਿੰਨੇ ਉਹਨਾਂ ਨੇ ਵਾਪਸ ਕਰੇ। ਦੂਜੀ ਗੱਲ ਜਿਹੜੀ ਉਹਦੇ 'ਚ ਇੱਕ ਹੋਰ ਹੈ ਜਿਹੜੀ ਮੈਂ ਜਿਹੜੇ ਮੇਰੇ ਵਾਰ ਵਾਰ ਇਸ ਜਿਹਨ ਦੇ ਵਿੱਚ ਜੋ ਆ ਰਹੀ ਹੈ ਉਹ ਇਹ ਹੈ ਕਿ ਤੁਸੀਂ ਜਿਹੜਾ ਤੁਹਾਡਾ ਬਜਟ ਹੈ ਉਹਦਾ 35% ਪੈਸਾ ਜਿਹੜਾ ਹੈ ਉਹ ਤੁਸੀਂ ਕਰਜ਼ਾ ਲੈ ਰਹੇ ਹੋ, ਅਤੇ ਜਿਹੜਾ ਕਰਜ਼ਾ ਲੈ ਰਹੇ ਹੋ, ਕਰਜ਼ਾ ਤਾਂ ਸਾਰਿਆਂ 'ਚ ਹੁੰਦਾ, ਜੇ ਕੋਈ ਘਰ ਦੇ ਉੱਤੇ ਕਰਜ਼ਾ ਲਵੇ, ਜ਼ਮੀਨ 'ਤੇ ਲਵੇ, ਦੇਸ਼ 'ਤੇ ਲਵੇ, ਸੂਬੇ 'ਤੇ ਲਵੇ, ਉਹ ਕਰਜ਼ਾ ਸਾਰਿਆਂ 'ਤੇ, ਜਿਵੇਂ ਪੰਜਾਬ ਦਾ ਕਰਜ਼ਾ ਸਾਰੇ ਪੰਜਾਬ 'ਤੇ ਹੈ। ਸੋ ਉਹ ਜਿਹੜਾ ਕਰਜ਼ੇ ਦਾ ਭਾਰ ਹੁੰਦਾ ਹੈ
ਉਹ ਹਮੇਸ਼ਾ ਗਰੀਬ ਵੱਲ ਨੂੰ ਜਾਂਦਾ ਅਮੀਰ ਵੱਲ ਨੂੰ ਤਾਂ ਕਿਉਂਕਿ ਉਹ ਤਾਂ ਪਹਿਲਾਂ ਹੀ ਵਿਚਾਰਾ ਗਰੀਬ ਹੈ ਉਹਦੇ ਉੱਤੇ ਜ਼ਿਆਦਾ ਬੋਝ ਪੈਂਦਾ ਸੋ ਜਿਹੜਾ ਇਹ 35% ਰੁਪਈਆ ਇਸ ਬਜਟ ਨੂੰ ਚਲਾਉਣ ਵਾਸਤੇ ਜਿਹੜਾ ਕਾਰਪੋਰੇਟ ਨੂੰ ਦੇਣ ਵਾਸਤੇ ਸਾਰਾ ਕੁਛ ਇਹਨਾਂ ਨੇ ਕਰਿਆ ਇਹ ਇੱਕ ਹੋਰ ਗੱਲ ਕਰੀ ਹੈ ਸੋਨਾ ਸਸਤਾ ਸੋਨੇ ਤੋਂ ਈਡੀ ਘਟਾਤੀ ਚਾਂਦੀ ਤੋਂ ਘਟਾਤੀ ਸੋਲਰ ਸਿਸਟਮ ਦੇ ਉੱਤੇ ਲਾਤੀ ਕੱਪੜੇ ਕਾਟਨ 'ਤੇ ਲਾਤੀ ਸੋ ਜੇ ਤੁਸੀਂ ਕਾਟਨ 'ਤੇ ਸੋਲਰ ਸਿਸਟਮ ਸੋਲਰ ਪੰਪ ਲਗਾ ਰਹੇ ਨੇ ਕਿਸਾਨ ਸੋਲਰ ਸਿਸਟਮ 'ਤੇ ਤੁਸੀਂ ਵਧਾ ਰਹੇ ਹੋਗੇ ਜਿਹੜੀ ਟੈਕਸੇਸ਼ਨ ਹੈ ਅਤੇ ਜਿਹੜਾ ਸੋਨਾ ਚਾਂਦੀ ਉਹ 'ਤੇ ਘਟਾ ਰਹੇ ਹੋਗੇ ਇਹ ਸੋਨਾ ਚਾਂਦੀ ਤਾਂ ਅਮੀਰ ਹੀ ਰਹਿੰਦੇ ਨਾ ਅਤੇ ਸੋਲਰ ਸਿਸਟਮ ਦਾ ਗਰੀਬ ਨੇ ਕੋਈ ਸੋਲਰ ਪੰਪ ਲਾਉਣਾ ਹੈ ਕੋਈ ਪਿੰਡ ਦੇ ਵਿੱਚ ਲਾਈਟਿੰਗ ਕਰਨੀ ਹੈ ਉਹ ਸਾਰਾ ਸੋਲਰ ਸਿਸਟਮ ਸੀ ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਜੇ ਕਿਸਾਨਾਂ ਦੇ ਹੱਕ 'ਚ ਗੱਲਾਂ ਕਹਿਣ ਨੂੰ ਤਾਂ ਬਹੁਤ ਹੈ ਥੁੱਕੀ ਬੜੇ ਵਿਕਾਉਣ ਨੂੰ ਬਹੁਤ ਹੈ ਅਤੇ ਪਰ ਅਸਲ ਦੇ ਵਿੱਚ ਦਿੱਤਾ ਕੁਛ ਨਹੀਂ ਹੈ ਠੀਕ ਹੈ ਡਾਕਟਰ ਖੋਸਲਾ ਤੁਸੀਂ ਆਪਦੇ ਸਵਾਲ ਦਾ ਜਵਾਬ ਵੀ ਦੇ ਦਿਓ ਜਿਹੜਾ ਤੁਸੀਂ ਆਪਦਾ ਆਪਦੇ ਕੋਲ ਸਵਾਲ ਰੱਖਿਆ ਹੋਇਆ ਇੱਕ ਡਾਕਟਰ ਖੋਸਲਾ ਮੇਰਾ ਸਵਾਲ ਇਹ ਹੈ ਕਿ ਜਿਹੜਾ ਐਗਰੀ ਇਨਫਰਾ ਸੈਸ ਹੈ ਜਿਹੜਾ ਪੈਟਰੋਲ ਡੀਜ਼ਲ 'ਤੇ ਲਾਉਣਾ ਸੈਸ ਦਾ ਮਤਲਬ ਜਿੱਥੋਂ ਤੱਕ ਸਾਨੂੰ ਸਮਝ ਆਉਂਦਾ ਸਿੱਧਾ ਸੈਂਟਰ ਪੂਲ ਵਿੱਚ ਜਾਂਦਾ ਇਹਦਾ ਮਤਲਬ ਇਹ ਮੰਨ ਕੇ ਚੱਲੀਏ ਕਿ ਸਟੇਟ ਤੋਂ ਜਿਹੜੇ ਹੋਰ ਅਧਿਕਾਰ ਹੈ ਉਹਨਾਂ ਨੂੰ ਖੋਇਆ ਜਾ ਰਿਹਾ ਸਟੇਟ ਦਾ ਟੈਕਸ ਹੈ ਜਿਹੜਾ ਉਹ ਘਟਾ ਕੇ ਆਪਦੇ ਵਾਲੇ ਪਾਸੇ ਲਿਜਾਇਆ ਜਾ ਰਿਹਾ ਇਹਨੂੰ ਇਹ ਮੰਨ ਕੇ ਚੱਲੀਏ ਇਹ ਫੈਡਰਲ ਸਟਰਕਚਰ 'ਤੇ ਵੀ ਡਾਕਾ ਹੈ ਡਾਕਟਰ ਖੋਸਲਾ ਮੈਨੂੰ ਕਰੈਕਟ ਕਰ ਦਿਓ ਸਰ ਮੈਂ ਗਲਤ ਹੋਇਆ ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ ਫੈਡਰਲ ਸਟਰਕਚਰ ਦੇ ਉੱਤੇ ਡਾਕਾ ਜੇ ਅਸੀਂ ਪਿਛਲੇ ਥੋੜੇ ਜਿਹੇ ਸਮੇਂ ਦੇ ਅੰਕੜੇ ਦੇਖਦੇ ਹਾਂ ਪਾਰਟਿਕੂਲਰਲੀ GST ਦੇ ਆਉਣ ਤੋਂ ਬਾਅਦ ਤਾਂ ਅਸੀਂ ਇਹ ਦੇਖਦੇ ਹਾਂ ਵੀ ਸੈਸ ਤੋਂ ਜਿਹੜਾ ਸਰਕਾਰ ਨੇ ਪੈਸਾ ਲੈਣਾ ਸ਼ੁਰੂ ਕੀਤਾ ਕੇਂਦਰ ਸਰਕਾਰ ਨੇ ਉਹਦਾ ਜਿਹੜਾ ਟੋਟਲ ਜਿਹੜਾ ਸੈਸ ਦੇ ਵਿੱਚੋਂ ਸਰਕਾਰ ਦੇ ਕੋਲ ਪੈਸਾ ਆ ਰਿਹਾ ਉਹਦੀ ਰੇਸ਼ੋ ਜਿਹੜੀ ਹੈ 15% ਪਹੁੰਚ ਗਈ ਹੈ 15% ਮਤਲਬ ਸਿਰਫ ਕੇਂਦਰ ਸਰਕਾਰ ਦੇ ਕੋਲ ਜਿਹੜੀ ਤੁਸੀਂ ਗੱਲ ਕਹੀ ਹੈ ਤੇ ਉਹ ਪਹਿਲਾਂ 3% ਹੁੰਦਾ ਸੀ GST ਦੇ ਵੇਲੇ 3% ਹੁੰਦਾ ਸੀ 12 ਪਹੁੰਚਿਆ ਹੁਣ 15% ਔਰ ਹੁਣ ਹੋਰ ਵੀ ਜ਼ਿਆਦਾ ਪਹੁੰਚੇਗਾ ਲੇਕਿਨ ਇੱਕ ਚੀਜ਼ ਸਰਕਾਰ ਇਹਦੇ ਵਾਸਤੇ ਇਹ ਜ਼ਰੂਰ ਕਹੇਗੀ ਕਿ ਅਸੀਂ 15ਵੇਂ ਫਾਈਨਾਂਸ ਕਮਿਸ਼ਨ ਦੀ ਰਿਪੋਰਟ ਰੈਕਮੈਂਡੇਸ਼ਨ ਜਿਹੜੀਆਂ ਨੇ ਮੰਨ ਲਈਆਂ ਨੇ ਤੇ ਅਸੀਂ ਸੈਂਟਰ ਨੂੰ ਜਿਹੜੀਆਂ ਸਟੇਟਸ ਨੇ ਉਹਨਾਂ ਨੂੰ 41% ਤੱਕ ਦੀ ਡੈਵੋਲੂਸ਼ਨ ਦੇਵਾਂਗੇ ਲੇਕਿਨ ਸਟੇਟਾਂ ਦੇ ਅਧਿਕਾਰ ਜਿਹੜੇ ਜ਼ਿਆਦਾਤਰ ਨੇ ਉਹ ਖੋਏ ਜਾ ਰਹੇ ਨੇ ਇੱਕ ਚੀਜ਼ ਦੂਜੀ ਚੀਜ਼ ਤੁਸੀਂ ਇੱਕ ਸਵਾਲ ਪੁੱਛਿਆ ਸੀਗਾ ਜੀ ਹੁਣੇ ਕਿ ਜਿਹੜੇ ਅੰਕੜੇ ਨੇ ਉਹ ਐਗਰੀਕਲਚਰ ਦੇ ਬਾਰੇ ਖੇਤੀ ਵਾਸਤੇ ਕੀ ਕਹਿੰਦੇ ਆ ਰੂਰਲ ਡਿਵੈਲਪਮੈਂਟ ਦੇ ਬਾਰੇ ਕੀ ਕਹਿੰਦੇ ਆ ਇਹ ਕੰਟਰਾਡਿਕਟਰੀ ਗੱਲ ਹੈ ਜਦੋਂ ਅੱਜ ਜਦੋਂ ਬਜਟ ਦਾ ਮੈਂ ਵਿਸ਼ਲੇਸ਼ਣ ਕਰ ਰਿਹਾ ਸੀ ਉਸ ਤੋਂ ਬਾਅਦ ਬਜਟ ਦੇ ਪੇਸ਼ਗੀ ਤੋਂ ਬਾਅਦ ਜਦੋਂ ਉਹਨਾਂ ਨੇ ਗੱਲ ਕੀਤੀ ਹੈ ਮੈਡਮ ਨੇ ਵੀ 16.5 ਲੱਖ ਕਰੋੜ ਰੁਪਈਆ ਅਸੀਂ ਐਗਰੀਕਲਚਰ ਸੈਕਟਰ ਨੂੰ ਲੋਨਸ ਪ੍ਰੋਵਾਈਡ ਕਰਾਂਗੇ ਉਸ ਤੋਂ ਬਾਅਦ ਦੇ ਆਪਾਂ ਬਾਕੀ ਗੱਲਾਂ ਕਰੀਏ ਮਨਰੇਗਾ ਦੇ ਵਿੱਚ ਕੀ ਹੋਇਆ ਮਨਰੇਗਾ ਦੇ ਵਿੱਚ 61,500 ਕਰੋੜ ਰੁਪਏ ਦੇ ਲਾਸਟ ਈਅਰ ਦੀ ਜਿਹੜਾ ਬਜਟਡ ਐਸਟੀਮੇਟ ਸੀਗੇ ਉਹਨੂੰ ਵਧਾ ਕੇ 50,000 ਕਰੋੜ ਰੁਪਈਆ ਹੋਰ ਵਧਾ ਤਾ ਜਦੋਂ ਮਾਈਗ੍ਰੇਸ਼ਨ ਹੋਈ ਲੋਕ ਜਿਹੜੇ ਪਿੰਡਾਂ ਦੇ ਵੱਲ ਪ੍ਰਵਾਸ ਕਰ ਗਏ ਲੋਕਡਾਊਨ ਦੇ ਕਾਰਨ ਉਹਨੂੰ ਐਤਕੀ ਹੁਣ ਉਹਨੂੰ ਘਟਾ ਤਾ 111,500 ਕਰੋੜ ਤੋਂ 1,11,500 ਕਰੋੜ ਤੋਂ ਉਹਨੂੰ ਘਟਾ ਕੇ 73,000 ਕਰੋੜ ਤੇ ਲੈ ਗਏ ਕਿਆ ਲੋਕਾਂ ਨੂੰ ਸਾਰਿਆਂ ਨੂੰ ਨੌਕਰੀਆਂ ਮੁਹੱਈਆ ਹੋ ਗਈਆਂ ਦੂਜੀ ਚੀਜ਼ ਜੋਬਸ ਐਂਡ ਸਕਿੱਲ ਡਿਵੈਲਪਮੈਂਟ ਦਾ ਡਾਟਾ ਕਹਿੰਦਾ 53,72 ਕਰੋੜ ਰੁਪਈਏ ਰੱਖੇ ਸੀ ਐਤਕੀ 3,482 ਕਰੋੜ ਕਰਤਾ ਬਾਰਡਰ ਏਰੀਆ ਡਿਵੈਲਪਮੈਂਟ 784 ਕਰੋੜ ਰੱਖਿਆ ਸੀ 566 ਕਰੋੜ ਕਰਤਾ ਮਾਈਨੋਰਟੀਜ਼ ਦੀ ਡਿਵੈਲਪਮੈਂਟ ਵਾਸਤੇ 1820 ਕਰੋੜ ਰੱਖਿਆ ਸੀ 1564 ਕਰੋੜ ਕਰਤਾ ਖੇਲੋ ਇੰਡੀਆ ਵਾਸਤੇ 890 ਕਰੋੜ ਰੱਖਿਆ ਸੀ 658 ਕਰੋੜ ਰੱਖਤਾ ਪ੍ਰਾਈਮ ਮਿਨਿਸਟਰ ਗ੍ਰਾਮ ਸੜਕ ਯੋਜਨਾ 19,500 ਕਰੋੜ ਰੱਖਿਆ ਸੀ 15,000 ਕਰੋੜ ਕਰਤਾ ਐਜੂਕੇਸ਼ਨ ਸੈਕਟਰ ਦੇ ਵਾਸਤੇ 99,000 ਕਰੋੜ ਰੁਪਈਆ ਸੀ ਪਿਛਲੇ ਸਾਲ ਦਾ ਐਤਕੀ 93,224 ਕਰੋੜ ਰੁਪਈਆ ਕਰਤਾ ਪ੍ਰਾਈਮ ਮਿਨਿਸਟਰ ਕਿਸਾਨ ਯੋਜਨਾ 75,000 ਕਰੋੜ ਰੁਪਈਆ ਰੱਖਿਆ ਸੀ 65,000 ਕਰੋੜ ਰੁਪਈਆ ਕਰਤਾ ਹਰ ਪਾਸੇ ਤਾਂ ਉਹਨਾਂ ਨੇ ਪੈਸਾ ਜਿਹੜਾ ਹੈ ਘਟਾਉਣ ਦੀ ਗੱਲ ਕੀਤੀ ਹੈ ਕਿਤੇ ਵੀ ਕਿਸਾਨਾਂ ਨੂੰ ਜਾਂ ਡਿਵੈਲਪਮੈਂਟ ਵਾਸਤੇ ਜਿਹੜਾ ਪੇਂਡੂ ਵਿਕਾਸ ਹੈ ਉਹਦੇ ਵਾਸਤੇ ਪੈਸਾ ਨਹੀਂ ਦਿੱਤਾ ਗਿਆ ਪੇਂਡੂ ਵਿਕਾਸ ਵਾਸਤੇ ਪੈਸਾ ਨਹੀਂ ਦਿੱਤਾ ਗਿਆ ਇਹੀ ਗੱਲ ਪੰਜਾਬ ਦੇ ਖਜ਼ਾਨਾ ਮੰਤਰੀ ਵੀ ਕਹਿ ਰਹੇ ਆ ਵਾਪਸ ਆ ਕੇ ਬ੍ਰੇਕ ਤੋਂ ਬਾਅਦ ਪੁੱਛਾਂਗੇ ਸਰਕਾਰ ਦੇ ਮਨ ਵਿੱਚ ਪਿੰਡ ਅਤੇ ਕਿਸਾਨ ਲਈ ਕਿੰਨੀ ਥਾਂ ਹੈਗੀ ਹੈ ਅਤੇ ਇਸੇ ਲਈ ਸਵਾਲ ਇਹੀ ਹੈ ਡਿਜੀਟਲ ਬਜਟ ਵਿੱਚ ਪੇਂਡੂ ਇੰਡੀਆ ਲਈ ਕੀ ਹੈਗਾ ਵਾਪਸ ਆ ਰਹੇ ਕਾਰਪੋਰੇਟਸ ਵਿਰੁੱਧ ਦਿੱਲੀ ਦੇ ਬਾਰਡਰਾਂ 'ਤੇ ਡਟੇ ਕਿਸਾਨ ਕੇਂਦਰ ਦੇ ਕਿਹੜੇ ਅੰਕੜਿਆਂ ਤੋਂ ਔਖੇ ਡਟ ਕਰਕੇ ਇੱਕ ਮਿਸਟਰ ਖੋਸਲਾ ਨੇ ਸਵਾਲ ਕੀਤਾ ਸੀਗਾ ਰੂਰਲ ਡਿਵੈਲਪਮੈਂਟ ਵਾਲਾ ਅਤੇ ਇਹੀ ਸਵਾਲ ਪੰਜਾਬ ਦੇ ਖਜ਼ਾਨਾ ਮੰਤਰੀ ਵੀ ਕਰ ਰਹੇ ਆ ਨਾਲ ਉਹ ਇਹ ਸਵਾਲ ਕਰਦੇ ਹੋਏ ਕਹਿੰਦੇ ਆ ਕਿ 3% ਦੀ ਥਾਂ 1% ਜਿਹੜਾ ਉਹ ਸਾਨੂੰ ਦਿੱਤਾ ਜਾਊਗਾ ਯਾਨੀ ਕਿ ਨੁਕਸਾਨ ਬਹੁਤ ਜ਼ਿਆਦਾ ਪੰਜਾਬ ਨੂੰ ਨਾਲ ਇਹ ਗੱਲ ਕਰਦੇ ਕਰਦੇ ਨਾਲ ਉਹ ਇਹ ਵੀ ਗੱਲ ਕਰਦੇ ਆ ਕਿ ਜਿਨ੍ਹਾਂ ਨੂੰ ਕੁਛ ਦਿੱਤਾ ਗਿਆ ਉਹ ਫੋਕਸ ਆ ਸਿਰਫ ਇਲੈਕਸ਼ਨ ਦਾ ਜਿੱਥੇ ਇਲੈਕਸ਼ਨ ਹੋਣੀ ਹੈ ਉੱਥੇ ਫੋਕਸ ਕਰਤਾ ਬਾਕੀਆਂ ਨੂੰ ਪਾਸੇ ਕਰਤਾ ਡਟ ਕਰ ਬਿਲਕੁਲ ਠੀਕ ਹੈ 4 ਸਟੇਟਾਂ ਦੇ ਵਿੱਚ ਦਿੱਤਾ ਗਿਆ ਜਿਹੜਾ ਸੋ ਕਾਲਡ ਫੰਡ ਸੜਕਾਂ ਵਗੈਰਾ ਡਿਵੈਲਪ ਕਰਨ ਵਾਸਤੇ ਆ ਜਿਹੜਾ ਗਡਕਰੀ ਸਾਹਿਬ ਨੇ ਵੀ ਉਹ ਵੀ ਉਹ ਸਟੇਟਾਂ ਨੇ ਜਿੱਥੇ ਚੋਣ ਹੋ ਰਹੀ ਹੈ ਜਿਹੜਾ ਰੂਰਲ ਏਰੀਆ ਦੀ ਤੁਸੀਂ ਗੱਲ ਕਰਦੇ ਹੋ
ਜਿਹੜੇ ਵੇਅਰ ਹਾਊਸਿੰਗ ਹੈ ਅਤੇ ਫੂਡ ਗ੍ਰੇਨ ਵਗੈਰਾ ਪਰਚੇਜ਼ ਕਰਨ ਵਾਸਤੇ ਜਿਹੜਾ ਪਿੱਛੇ 4,34,000 ਸਮਥਿੰਗ ਦਾ ਬਜਟ ਸੀ ਉਹ 2.5 ਲੱਖ ਕਰੋੜ ਦਾ ਰਹਿ ਗਿਆ ਅਤੇ ਇਹਦਾ ਮਤਲਬ ਹੈ ਤੁਸੀਂ ਆਪਦੀ ਇਹ ਤਾਂ ਕਹਿੰਦੇ ਨੇ ਅਸੀਂ MSC ਵਿਆਹ ਕਰਾਂਗੇ ਉਹ ਕਰਾਂਗੇ ਤਾਂ ਸਟੋਰੇਜ ਕਪੈਸਿਟੀ ਅਤੇ ਉਹਦੇ ਖਰਚੇ ਵੈਸੀ ਉਹ ਰੂਰਲ ਇੰਡੀਆ 'ਤੇ ਇੰਪੈਕਟ ਪੈਣਾ। ਦੂਜਾ ਜਿਹੜੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਜਦ ਤੁਸੀਂ ਬਜਟ ਦੀ ਕੌਂਸਲ ਸਾਹਿਬ ਨੇ ਕਿਹਾ ਬਿਲਕੁਲ ਠੀਕ ਹੈ 41% ਪਿਛਲੇ ਸਾਲ 42 ਸੀ ਅੱਜ ਕੇ 41% ਹੈ, ਪਰ ਆਪਾਂ ਜੇ ਇਹਦੀ ਹਿਸਟਰੀ ਦੇਖੀਏ ਪਹਿਲੇ ਫਾਈਨੈਂਸ ਕਮਿਸ਼ਨ ਨੇ ਦਿੱਤਾ ਸੀ 55%, ਉਸ ਤੋਂ ਬਾਅਦ ਵੱਧਦਾ ਵੱਧਦਾ 11ਵੇਂ ਫਾਈਨੈਂਸ ਕਮਿਸ਼ਨ ਤੱਕ 75% ਆ ਗਿਆ ਸੀ। 11ਵੇਂ ਤੋਂ ਬਾਅਦ 12ਵਾਂ ਫਾਈਨੈਂਸ ਕਮਿਸ਼ਨ ਆਇਆ ਬਾਜਪਾਈ ਸਾਹਿਬ ਦੀ ਸਰਕਾਰ 'ਚ, ਉਹ 1/3 ਰਹਿ ਗਿਆ ਅਤੇ ਫਿਰ ਉਹ ਹੌਲੀ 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 ਵੱਧ ਕੇ ਹੁਣ ਸਿਰਫ 41% 'ਤੇ ਆਇਆ। ਇੱਕ ਪਾਸੇ ਤਾਂ ਇਹ ਹੈ ਕਿ ਜਿਹੜਾ ਤੁਸੀਂ ਸੈਂਟਰ ਨੇ ਇਨਕਮ ਟੈਕਸ ਇਕੱਠਾ ਕਰਿਆ, ਐਕਸਾਈਜ਼ ਡਿਊਟੀ ਇਕੱਠੀ ਕਰੀ, ਉਹਦੇ 'ਚੋਂ ਤੁਸੀਂ 75% ਪੈਸਾ ਸਿਟੀਟਨ ਦਿੰਦੇ ਸੀ ਅਤੇ ਅੱਜ ਤੁਸੀਂ ਉਹਦੇ 'ਚੋਂ 41% ਦੇ ਰਹੇ ਹੋ, ਇਹ ਆਪਣੇ ਆਪ ਹੀ ਫੈਡਰਲਿਜ਼ਮ। ਦੂਜਾ ਕੀ ਹੈ, ਜਿਹੜੇ ਟੈਕਸ ਪਹਿਲਾਂ ਸਟੇਟਾਂ ਜ਼ਿਆਦਾ ਟੈਕਸ ਇਕੱਠੇ ਕਰਦੀਆਂ ਸੀ, ਸੈਂਟਰ ਆਪਦੇ ਸਿਰਫ 1-2 ਟੈਕਸ ਇਕੱਠੇ ਕਰਦਾ ਸੀ, ਹੁਣ ਸਟੇਟਾਂ ਵਾਲੇ ਟੈਕਸ ਬਹੁਤ ਸਾਰੇ ਤੁਸੀਂ ਆਪਦੇ ਹੱਥ 'ਚ ਲੈ ਲਏ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਪਾਵਰਾਂ ਆਪਦੇ ਕੋਲ ਲੈ ਲਈਆਂ। ਹੁਣ ਜਿਵੇਂ ਮੈਡੀਕਲ ਐਜੂਕੇਸ਼ਨ ਆ, ਉਹ 'ਚੋਂ ਜਿਹੜਾ ਪੈਸਾ ਹੋਣਾ ਮੈਡੀਕਲ ਐਜੂਕੇਸ਼ਨ ਕੈਂਟਰ ਨੇ ਲੈ ਲਈ ਆਪਦੇ ਕੋਲ, ਕਨਕਰੰਟ ਦੇ ਰੂਲ ਵੀ ਆਪਦੇ ਬਣਾ ਲਏ, ਹੋਰ ਬੜੀਆਂ ਚੀਜ਼ਾਂ ਆਪਦੇ ਕੋਲ ਲੈ ਗਏ, ਹੁਣ ਤਾਂ ਖੇਤੀ ਵੀ ਆ ਬਿਨਾਂ ਦਾ ਇਹੀ ਝਗੜਾ। ਸੋ ਇਸ ਕਰਕੇ ਤੁਸੀਂ ਜਿਹੜਾ ਟੈਕਸ ਕਲੈਕਸ਼ਨ ਦਾ ਸਿਸਟਮ ਸੀ ਸਟੇਟਾਂ ਦਾ ਉਹ ਬਿਲਕੁਲ ਤੋੜਤਾ, ਆਪਦਾ ਜਿਹੜਾ ਮਾੜਾ ਮੋਟਾ ਸਖ਼ਤ ਕਰਦੇ ਗਏ, ਉਹਦੇ ਵਿੱਚੋਂ ਜਿਹੜਾ ਪੈਸਾ ਪਹਿਲਾਂ ਦਿੰਦੇ ਸੀ ਉਦੋਂ ਘੱਟ ਦੇਣ ਲੱਗ ਗਏ, ਸਟੇਟਾਂ ਨੂੰ ਤੁਸੀਂ ਪੰਗੂ ਬਣਾਤਾ, ਤੁਸੀਂ ਸਟੇਟਾਂ ਨੂੰ ਮੰਗ 'ਤੇ ਬਣਾਤਾ, ਆਪਦੇ ਡਿਪੈਂਡੈਂਟ ਰੱਖਤਾ ਵੀ ਜਿੱਦਾਂ ਚੋਣ ਹੋਣੀ ਆ ਉਦੇ ਥੋੜ੍ਹੀ ਤੁਹਾਨੂੰ ਬੁਰਕੀ ਪਾਵਾਂਗੇ, ਉਦਣ ਲੋਕਾਂ ਨੂੰ ਥੋੜ੍ਹੀ ਸਾਨੂੰ ਪੈਸਾ ਪੂਸਾ ਮਿਲ ਜੇ, ਵੋਟਾਂ ਮਿਲ ਜਾਣ, ਅਦਰਵਾਈਜ਼ ਉਹ ਸਟੇਟਾਂ ਦੂਜੀ ਵਾਰੀ ਉਹਨਾਂ ਦੀ ਆ ਜਾਣੀ ਹੈ, ਵਾਰੀ ਤਾਂ ਹਰੇਕ ਦੀ ਹੋਣੀ ਹੈ। ਸੋ ਇਸ ਕਰਕੇ ਇਹ ਕਹਿਣਾ ਕਿ ਉਹਨਾਂ ਨੇ ਜਿਹੜਾ ਪੰਜਾਬ ਦੇ ਵਿੱਤ ਮੰਤਰੀ ਦੀ ਗੱਲ ਕਰਦੇ ਹੋ, ਪੰਜਾਬ ਦਾ ਵਿੱਤ ਮੰਤਰੀ ਕਿੱਦਾਂ ਪਾਉਂਦਾ ਸੀ ਜਿੱਦੇ GST ਬਣਿਆ ਸੀ, ਸਿਆਣਾ ਪੜ੍ਹਿਆ ਲਿਖਿਆ ਬਾਹਰੋਂ ਪੜ੍ਹ ਕੇ ਆਇਆ, ਇਹਨੂੰ ਇੰਨਾ ਨਹੀਂ ਪਤਾ ਸੀ ਵੀ ਆਪਦੇ ਜੇ ਜੇਬ ਦੇ ਪੈਸੇ ਦੂਜੇ ਨੂੰ ਫੜਾ ਦਿਓ ਅਤੇ ਉਹ ਮੁੜ ਕੇ ਦੇਣ ਵਾਪਸ ਦੇਣ ਵੇਲੇ ਕਿੰਨੀਆਂ ਕਹਾਣੀਆਂ ਪੜ੍ਹਦਾ ਹੁੰਦਾ। ਵਾਈ ਡਿਡ ਹੀ ਸਪੋਰਟ ਦੀ GST, ਪਾਸ ਹੋ ਜਾਂਦਾ GST ਪੰਜਾਬ ਦੇ ਵਿਰੋਧ ਨਾਲ, ਨਹੀਂ ਪਾਸ ਉਹਨੂੰ ਰੁਕਣਾ ਸੀ ਪਰ ਆਪਣਾ ਵਿਰੋਧ ਤਾਂ ਰਜਿਸਟਰ ਕਰਾਉਂਦੇ ਨਾ, ਇਹ ਤਾਂ ਖੁਸ਼ ਹੋ ਗਏ ਜੀ। ਸੋ ਇਸ ਕਰਕੇ ਅੱਜ ਜਿਹੜਾ ਕੇਂਦਰ ਹੈ, ਜੋ ਤੁਸੀਂ ਸਵਾਲ ਵੱਡਾ ਕਰਿਆ ਸੀ, ਵਨ ਉਹ ਫੈਡਰਲਿਜ਼ਮ ਨੂੰ ਬਿਲਕੁਲ ਤੋੜ ਰਿਹਾ, ਹਰ ਚੀਜ਼ ਨੂੰ ਆਪਦੇ ਕਬਜ਼ੇ 'ਚ ਕਰ ਰਿਹਾ, ਕੇਂਦਰੀਕਰਨ ਕਰ ਰਿਹਾ, ਆਹ ਜਿਹੜੀਆਂ ਕਾਰਾਂ ਨੇ, ਟਰਾਂਸਪੋਰਟ ਹੈ, ਟਰਾਂਸਪੋਰਟ ਤਾਂ ਸਟੇਟ ਦਾ ਸਬਜੈਕਟ ਸੀਗਾ, ਹੁਣ ਇਹਨਾਂ ਨੇ ਗਡਕਰੀ ਸਾਹਿਬ ਨੇ ਲਿਆਂਦਾ ਹੈ, ਔਰ ਉਹਦੇ 'ਚ ਬਜਟ ਦੇ ਵਿੱਚ ਕਿਹਾ ਕਿ ਅਸੀਂ 20 ਸਾਲ ਵਾਲੀਆਂ ਸਾਰੀਆਂ ਕਾਰਾਂ ਖਤਮ ਕਰ ਦੇਣੀਆਂ ਨੇ ਤਾਂ ਕਿ ਨਵੀਂ ਕਾਰ ਇੰਡਸਟਰੀ ਨੂੰ ਫਲਿੱਪ ਮਿਲੇ, ਉਹਨਾਂ ਦਾ ਮਾਲ ਕਾਰਾਂ ਵਿਕਣ, ਇਹਦੇ ਨਾਲ ਜਿਹੜਾ ਆਮ ਪਿੰਡ 'ਚ ਰਹਿੰਦਾ ਪੁਰਾਣੀ ਕਾਰ ਹੈ ਜਿਹਦੇ ਕੋਲ ਜਾਣ ਆਉਣ ਦਾ ਵਹੀਕਲ ਆ, ਉਹਨੂੰ ਜ਼ਿਆਦਾ ਨੁਕਸਾਨ ਹੋਊ ਕਿਉਂਕਿ ਉਹ ਵਿਚਾਰਾ ਰੋਜ਼ ਹੀ ਨਵੀਂ ਥੋੜ੍ਹਾ ਖਰੀਦ ਸਕਦਾ, ਉਹ ਤਾਂ ਠੀਕ ਠੂਕ ਕਰਾ ਕੇ ਆਪਦਾ ਚਲਾਉਂਦਾ ਸੀ ਬਹਾਨਾ ਲਾਇਆ ਪੋਲਿਊਸ਼ਨ ਦਾ, ਵੀ ਇਹਦੇ ਨਾਲ ਪੋਲਿਊਸ਼ਨ ਘਟੂ, ਪਰ ਅਸਲੀ ਮਨਸ਼ਾ ਸਾਹਮਣੇ ਆ ਗਈ। ਜਿਵੇਂ ਖੇਤੀ ਬਿਨਾਂ ਤੁਸੀਂ ਕਹਿੰਦੇ ਹੋ, ਅਸਲੀ ਮਨਸ਼ਾ ਆ ਗਈ ਵੀ ਟ੍ਰੇਡ ਕਰਾਉਣਾ ਹੈ ਕਾਰਪੋਰੇਟ ਨੂੰ, ਕਹਿੰਦਾ ਕਿਸਾਨਾਂ ਦਾ ਫਾਇਦਾ, ਉੱਥੇ ਵੀ ਇਹੀ ਕਿਹਾ ਰੋਕਣ ਦਾ, ਪੋਲਿਊਸ਼ਨ ਦਾ ਬਹਾਨਾ ਲਾਇਆ, ਪਰ ਅਸਲੀ ਮਨਸ਼ਾ ਡੁੱਕ ਨਹੀਂ ਸਕਿਆ, ਕਹਿੰਦੇ ਅਸੀਂ ਕਾਰ ਇੰਡਸਟਰੀ ਨੂੰ ਨਾ ਜ਼ਿਆਦਾ ਬੜਾਵਾ ਦੇਣਾ ਤਾਂ ਕਿ ਕਾਰਾਂ ਵਿਕਣ, ਕੱਲ ਨੂੰ ਸ਼ਾਇਦ 15 ਸਾਲ ਵੀ ਕਰ ਦੇਣ, ਫਿਰ 10 ਸਾਲ ਵੀ ਕਰ ਦੇਣ। ਇਸ ਕਰਕੇ ਜਿਹੜਾ ਇਹ ਬਜਟ ਹੈ, ਇਹ ਬਜਟ ਗਰੀਬ ਦੇ ਵੀ ਉਲਟਾ ਹੈ, ਇਹ ਪਿੰਡ ਦੇ ਵੀ ਉਲਟਾ ਹੈ, ਸੂਬਿਆਂ ਦੇ ਵੀ ਉਲਟਾ ਹੈ, ਇਹ ਸਾਡੇ ਦੇਸ਼ ਦੇ ਵੀ ਉਲਟਾ, ਕਾਮਨ ਮੈਨ ਦੇ, ਇਹ ਕੇਵਲ ਕਾਰਪੋਰੇਟ ਪੱਖੀ ਹੈ। ਠੀਕ ਠੀਕ ਹੈ। ਇੱਕ ਡਾਕਟਰ ਖੋਸਲਾ ਮੈਨੂੰ ਥੋੜ੍ਹਾ ਜਿਹਾ ਸਮਝਾ ਦਿਓ, ਜਿਹੜਾ ਐਗਰੀ ਇਨਫਰਾਸੈਸ ਹੈ ਉਹ ਜਿੰਨਾ ਵੀ ਪਰਸੈਂਟ ਡੀਜ਼ਲ 'ਤੇ ਉਹਦੇ ਪੈਟਰੋਲ 'ਤੇ ਲੱਗਣਾ ਹੈਗਾ, ਦਾਅਵਾ ਕੀਤਾ ਗਿਆ ਕਿ ਤੇਲ ਕੰਪਨੀਆਂ ਇਹ ਪੇ ਕਰਨਗੀਆਂ, ਜਿਹੜਾ ਆਮ ਖਪਤਕਾਰ ਹੈ, ਆਮ ਉਪਭੋਗਤਾ, ਉਹਨਾਂ 'ਤੇ ਅਸਰ ਨਹੀਂ ਪਊਗਾ। ਡਾਕਟਰ ਖੋਸਲਾ ਇਉਂ ਲੱਗਦਾ ਕਿ ਦੱਸਿਆ ਇਉਂ ਜਾਂਦਾ ਵੀ ਕਾਰ ਦੀਆਂ ਬ੍ਰੇਕਾਂ ਖਰਾਬ ਹੈ, ਬਹੁਤ ਆਵਾਜ਼ ਕਰਦੀਆਂ ਸੀਗੀਆਂ, ਅਤੇ ਜਦੋਂ ਕਹਿੰਦਾ ਕਾਰ ਦੀਆਂ ਬ੍ਰੇਕਾਂ ਠੀਕ ਕਰ ਦਿਉ ਅਤੇ ਉਹ ਕਹਿੰਦਾ ਤੂੰ ਹੌਰਨ ਵੱਡਾ ਲਵਾ ਲਾ, ਇਹ ਵੱਡਾ ਹੌਰਨ ਲਾ ਕੇ ਅੱਗੇ ਰੱਖ ਦਿੱਤਾ ਗਿਆ। ਡਾਕਟਰ ਖੋਸਲਾ ਨਹੀਂ ਜੀ, ਨਹੀਂ ਬਿਲਕੁਲ ਨਹੀਂ, ਜੇ ਇੱਦਾਂ ਦੀ ਸਰਕਾਰ ਦੀ ਮਨਸ਼ਾ ਹੋਵੇ ਵੀ ਅਸੀਂ ਟੈਕਸ ਜਿਹੜਾ ਲੋਕਾਂ ਨੂੰ ਕੋਈ ਰਿਬੇਟ ਦੇਣੀ ਹੈ ਤਾਂ ਪਹਿਲਾਂ ਨੰਬਰ 1 ਵੀ ਸਰਕਾਰ ਐਕਸਾਈਜ਼ ਕਿਉਂ ਵਧਾਉਂਦੀ, ਟੈਕਸ ਜਿਹੜੇ ਆ ਉਸ ਵੇਲੇ ਜਦੋਂ ਲੋਕਡਾਊਨ ਹੋਇਆ ਹੋਇਆ ਸੀ, ਜਦੋਂ ਤੇਲ ਇੰਨਾ ਸਸਤਾ ਮਾਰਕੀਟ ਦੇ ਵਿੱਚ ਇੰਟਰਨੈਸ਼ਨਲ ਦੇ ਵਿੱਚ ਹੋ ਗਿਆ ਸੀ ਤਾਂ ਸਰਕਾਰ ਨੇ ਕਿਉਂ ਵਧਾਏ, ਨੰਬਰ 1। ਨੰਬਰ 2, ਜੇ ਹਜੇ ਵੀ ਸਰਕਾਰ ਨੂੰ ਇਹ ਲੱਗਦਾ ਵੀ ਅਸੀਂ ਲੋਕਾਂ ਦੀ ਹੈਲਪ ਕਰਨੀ ਹੈ ਤਾਂ ਫਿਰ ਸਰਕਾਰ ਜਿਹੜੀ ਹੈ ਪੈਟਰੋਲ ਡੀਜ਼ਲ ਨੂੰ GST ਦੇ ਵਿੱਚ ਲੈ ਕੇ ਆਉਂਦੀ, ਜੇ ਹੈਲਪ ਹੀ ਕਰਨੀ ਹੈ ਲੋਕਾਂ ਦੀ ਮਦਦ ਕਰਨੀ ਹੈ ਤਾਂ ਪੈਟਰੋਲ ਡੀਜ਼ਲ ਨੂੰ GST ਵਾਸਤੇ ਕੋਈ ਉਪਰਾਲਾ ਕੀਤਾ ਜਾਂਦਾ। ਨੰਬਰ 3,
40,915 crore ਰੁਪਈਆ ਸੀ ਜਿਹੜਾ ਪਿਛਲੀ ਵਾਰੀ ਪੈਟਰੋਲੀਅਮ ਦੀ ਸਬਸਿਡੀ ਵਾਸਤੇ ਰੱਖਿਆ ਸੀ, ਐਤਕੀ ਉਹਨੂੰ ਘਟਾ ਕੇ 12,995 crore ਰੁਪਈਆ ਕਰਤਾ, ਸਾਰਾ 13,000 crore ਰੁਪਈਆ ਰਹਿ ਗਿਆ ਸਬਸਿਡੀ ਦਾ। ਇਹਦਾ ਮਤਲਬ ਹੈ ਵੀ ਪੈਟਰੋਲ ਡੀਜ਼ਲ ਤੇ ਤਾਂ ਅਸੀਂ ਜ਼ਿਆਦਾ ਪੈਸੇ ਦਵਾਂਗੇ ਹੀ ਦਵਾਂਗੇ, ਤਿਆਰ ਹੋ ਜਾਓ, ਜਿਹੜਾ ਐਲਪੀਜੀ ਦਾ ਸਿਲੰਡਰ ਹੈ ਉਹ ਵੀ ਮਹਿੰਗਾ ਹੋਣ ਜਾ ਰਿਹਾ, 27,000 crore ਰੁਪਈਆ ਸਰਕਾਰ ਨੇ ਉਹਦੇ ਚੋਂ ਵੀ ਸਬਸਿਡੀ ਚੱਕ ਲਈ। ਹਾਂ, ਤਾਂ ਤੁਸੀਂ ਸਹੀ ਕਹਿ ਰਹੇ ਹੋ ਡਾਕਟਰ ਖੋਸਲਾ। ਮੇਰਾ ਸਵਾਲ ਹੋਰ ਸੀ, ਥੋੜ੍ਹਾ ਜਿਹਾ ਸੌਖੇ ਸ਼ਬਦਾਂ ਵਿੱਚ ਸਮਝਾ ਦਿਓ, ਜਿਹੜਾ ਸਰਕਾਰ ਕਹਿ ਰਹੀ ਹੈ ਕਿ ਇਹ ਸੈਸ ਦਾ ਆਮ ਪਬਲਿਕ ਤੇ ਕੋਈ ਅਸਰ ਨਹੀਂ ਹੋਊਗਾ, ਅਸਰ ਹੋਊਗਾ ਕਿ ਨਹੀਂ ਹੋਊਗਾ? ਦੇਖੋ, ਜਿਹੜਾ ਸੈਸ ਹੁੰਦਾ ਇਹ ਇਨਡਾਇਰੈਕਟ, ਇਹ ਇੱਕ ਤਾਂ ਲੱਗ ਸਕਦਾ ਸੈਸ ਜਿਹੜਾ ਹੁੰਦਾ ਡਾਇਰੈਕਟ ਇਨਕਮ ਦੇ ਉੱਤੇ, ਜਦੋਂ ਅਸੀਂ ਇਨਕਮ ਟੈਕਸ ਪੇ ਕਰਨ ਜਾਂਦੇ ਉਹਦੇ ਤੇ। ਇੱਕ ਲੱਗਦਾ ਜਿਹੜਾ ਚੀਜ਼ਾਂ ਦੇ ਉੱਤੇ ਲੱਗਦਾ, ਕੋਈ ਕਮੋਡਿਟੀਜ਼ ਦੇ ਉੱਤੇ, ਜਦੋਂ ਇਹ ਤੇਲ ਤੇ ਲੱਗੇਗਾ ਤਾਂ ਉਹ ਕਮੋਡਿਟੀ ਦੇ ਉੱਤੇ ਹੈ, ਬੜਾ ਸੋਚ ਸਮਝ ਕੇ ਟੈਕਸ ਲਾਇਆ, ਨਹੀਂ ਤਾਂ ਕਿਸੇ ਹੋਰ ਕਮੋਡਿਟੀ ਤੇ ਲਾ ਦਿੰਦੇ ਜਿਹੜੀ ਨਹੀਂ ਬਹੁਤ ਜ਼ਿਆਦਾ ਵਰਤੋਂ ਹੁੰਦੀ। ਪੈਟਰੋਲ ਟੈਕਸ ਦੀ, ਪੈਟਰੋਲ ਔਰ ਡੀਜ਼ਲ ਦੀ ਸਭ ਤੋਂ ਵੱਧ ਵਰਤੋਂ ਹੁੰਦੀ ਹੈ, ਉਹਦੇ ਉੱਤੇ ਟੈਕਸ ਨੂੰ ਜਾਣ ਕੇ ਡੈਲੀਬਰੇਟਲੀ ਲਾਇਆ ਗਿਆ। ਨਹੀਂ ਜੀ, ਐਗਰੀ ਸੈਸ ਲੱਗਾ ਸਿਰਫ ਐਗਰੀਕਲਚਰ ਦੇ ਹਾਲਤ ਸੁਧਰ ਜਾਣਗੇ ਨਾ, ਅਸੀਂ ਇਸ ਪੁਆਇੰਟ ਆਫ ਵਿਊ ਨਾਲ ਕਿਉਂ ਨਹੀਂ ਸੋਚਦੇ ਪਏ? ਮੈਂ ਇਸ ਤੋਂ ਪਹਿਲਾਂ ਐਜੂਕੇਸ਼ਨ ਸੈਸ ਦੀ ਗੱਲ ਕਰਦਾ ਜੀ, ਐਜੂਕੇਸ਼ਨ ਸੈਸ ਜਿਹੜਾ ਸੀਗਾ ਉਹ ਲੱਗਾ ਸੀਗਾ 2006 ਦੇ ਵਿੱਚ। ਸਰ ਕਾਉ ਸੈਸ ਦੀ ਵੀ ਗੱਲ ਕਰ ਲਓ ਨਾ ਨਾਲ, ਡਾਕਟਰ ਖੋਸਲਾ ਕਾਉ ਸੈਸ ਦੀ ਵੀ ਗੱਲ ਕਰ ਲਓ ਨਾਲ। ਮੈਂ ਨਾਲ ਲੈ ਰਿਹਾ ਜੀ, ਨਾਲ ਲੈ ਰਿਹਾ, ਮੈਂ ਉਹ ਵੀ ਐਡਰੈਸ ਕਰਦਾ। ਐਜੂਕੇਸ਼ਨ ਸੈਸ ਲਾਇਆ ਸੀ, ਉਹਨੂੰ ਵਧਾਤਾ, ਐਜੂਕੇਸ਼ਨ ਪਲੱਸ ਹੈਲਥ ਕੇਅਰ ਉਹਨੂੰ ਬਣਾਤਾ 4% ਦਾ, ਅਸੀਂ ਹੁਣ ਵੀ ਤੇ ਸੈਸ ਪੇ ਕਰ ਰਹੇ ਹਾਂ 4% ਦਾ ਐਜੂਕੇਸ਼ਨ ਤੇ ਹੈਲਥ ਕੇਅਰ, ਉਸ ਦੇ ਨਾਲ ਕਾਉ ਸੈਸ। ਸੈਸ ਦਾ ਮਤਲਬ ਹੁੰਦਾ ਉਸ ਪਰਟੀਕੁਲਰ ਏਰੀਆ ਦੀ ਡਿਵੈਲਪਮੈਂਟ ਵਾਸਤੇ। CAG ਨੇ 100 ਵਾਰੀ ਉੱਥੇ ਪਾਰਲੀਮੈਂਟ ਦੇ ਵਿੱਚ ਪੁੱਛ ਲਿਆ ਵੀ ਸਾਨੂੰ ਦੱਸ ਦਿਓ ਵੀ ਇਹ ਜਿਹੜਾ ਪੈਸਾ ਹੈ ਉਹ ਕਿੱਥੇ ਗਿਆ। 1,50,000 crore ਰੁਪਈਆ ਜਿਹੜਾ ਹੈ ਹੈਲਥ ਔਰ ਐਜੂਕੇਸ਼ਨ ਸੈਸ ਦੇ ਵਿੱਚੋਂ ਸਰਕਾਰ ਨੇ ਪਿਛਲੇ 15 ਸਾਲ 'ਚ ਲਿੱਤਾ, ਇੱਕ ਵਾਰੀ ਉਹਦਾ ਜ਼ਿਕਰ ਨਹੀਂ ਹੋਇਆ ਵੀ ਉਹ ਪੈਸਾ ਕਿੱਥੇ ਖਰਚਿਆ ਗਿਆ। ਜਦ ਇਹਦਾ ਵੀ ਇਹੀ ਕੰਮ ਹੋਣਾ, ਇਹ ਪੈਸਾ ਮੰਤਵੇ ਦਾ ਕੋਈ ਹੋਰ ਹੋਏਗਾ, ਯੂਜ਼ ਕਿਤੇ ਹੋਰ ਹੋਏਗਾ। ਚਲੋ ਡਾਕਟਰ ਗਰਗ, ਬੜਾ ਸੌਖਾ ਇਹ ਸਵਾਲ ਕਰ ਰਿਹਾ ਸਰ, ਤੁਹਾਨੂੰ ਤਾਂ ਵੈਸੇ ਇਹਦਾ ਕੋਈ ਜਵਾਬ ਹੋਊਗਾ ਹੀ ਹੋਊਗਾ। ਇਹਨਾਂ ਨੇ ਐਜੂਕੇਸ਼ਨ ਅਤੇ ਹੈਲਥ ਸੈਸ ਦੀ ਗੱਲ ਕੀਤੀ ਹੈ ਸਰ, ਐਜੂਕੇਸ਼ਨ ਅਤੇ ਹੈਲਥ ਸੈਸ ਦਾ ਜਿਨ੍ਹਾਂ ਨੇ ਡਾਟਾ ਦੱਸਿਆ 1,50,000 crore ਰੁਪਇਆ ਇਕੱਠਾ ਕੀਤਾ ਗਿਆ ਸਰ, ਇਹਨਾਂ ਦੇ ਬਜਟ ਵਿੱਚ ਵਾਧਾ ਕਿੰਨਾ ਹੋਇਆ? ਦੇਖੋ, ਜਿਹੜਾ ਹੈਲਥ ਦਾ ਬਜਟ ਹੈ ਉਹ ਇੱਕ ਹੈਗਾ ਜਿਹੜਾ 7,000 crore ਦਾ, 7,00,000 crore ਦਾ ਵਾਧਾ ਹੋਇਆ, ਅਤੇ ਜਿਹੜਾ ਐਜੂਕੇਸ਼ਨ ਦਾ ਉਹਦਾ 1,03,000 ਸੀ, 1,04,000 ਹੋਇਆ। ਆ ਮੇਰੇ ਕੋਲ ਹਰ ਐਜੂਕੇਸ਼ਨ ਦੇ, ਹਰ ਐਜੂਕੇਸ਼ਨ ਜ਼ਰੂਰ ਇਹਨਾਂ ਨੇ 12,000 crore ਬਣਾਇਆ, 53,000 crore ਸੀ, ਉਹ ਤੋਂ 65,000 crore ਐਤਕੀ ਕਰਿਆ। ਸੋ ਆਹ ਬਜਟ ਦਾ ਵਾਧਾ ਹੋਇਆ, ਪਰ ਜੇ ਇਸ ਨੂੰ ਓਵਰਆਲ ਐਜੂਕੇਸ਼ਨ ਦੇ ਨੂੰ ਟੋਟਲ ਬਜਟ ਨੂੰ ਜੋੜ ਲਈਏ, ਹੈਲਥ ਨੂੰ ਜੋੜ ਲਈਏ, ਤਾਂ ਓਵਰਆਲ ਜਿਹੜਾ ਬਜਟ ਦੇ ਵਿੱਚ ਜਿੰਨੀ ਇਨਫਲੇਸ਼ਨ ਹੋ ਰਹੀ ਹੈ ਉਹਦੇ ਮੁਤਾਬਕ ਵੀ ਵਾਧਾ ਨਹੀਂ ਹੋਇਆ। ਜਿਹੜਾ ਨਵੀਆਂ ਲੋੜਾਂ ਨੇ, ਨਵਾਂ ਸਭ ਕੁਝ ਕਰਨਾ, ਦੋ ਗੱਲਾਂ ਇਹਦੇ 'ਚ ਹੋਈਆਂ ਨੇ। ਜਿਹੜਾ ਨੁਕਸ ਪੈਦਾ ਹੋਣਾ ਉਹ ਇਹ ਹੈ ਕਿ ਜਿਹੜਾ ਪੈਸਾ ਰੱਖਿਆ ਵੀ ਹੈ, ਇੱਕ ਤਾਂ ਉਹ ਸਫੀਸ਼ੈਂਟ ਨਹੀਂ ਹੈ, ਦੂਜਾ ਉਹ ਪੈਸਾ ਉਹਨਾਂ ਚੀਜ਼ਾਂ ਵਾਸਤੇ ਰੱਖਿਆ ਜਿਹਦਾ ਕੋਮਨ ਮੈਨ ਨੂੰ ਫਾਇਦਾ ਨਹੀਂ ਹੋਣਾ। ਸਾਡੇ ਜੇ ਅਸੀਂ ਐਜੂਕੇਸ਼ਨ ਹੈਲਥ ਦੇਖੀਏ ਤਾਂ ਉਹਦੇ 'ਚ ਬਿਮਾਰੀਆਂ ਨੂੰ ਰੋਕਣ ਦੇ ਵਾਸਤੇ, ਲੋਕਾਂ ਨੂੰ ਬਿਮਾਰੀਆਂ ਨਾ ਹੋਣ, ਟੱਟੀਆਂ ਉਲਟੀਆਂ ਹੋਰ, ਇਹਨਾਂ ਨੇ ਪੈਸਾ ਜਿਹੜਾ ਲਾਉਣਾ ਹੈ ਬੀਮਾ ਕੰਪਨੀਆਂ ਨੂੰ ਦੇਣ ਵਾਸਤੇ, ਜਾਂ ਇਹ ਕਰੋਨਾ ਦੇ ਇਹ ਆਪਣੇ ਵੈਕਸੀਨੇਸ਼ਨ ਵਾਸਤੇ 35,000 crore ਰੱਖਿਆ, ਜਾਂ ਫਿਰ ਲੈਬੋਰਟਰੀਆਂ ਖੋਲ੍ਹਣ ਵਾਸਤੇ, ਪਬਲਿਕ ਹੈਲਥ ਲੈਬੋਰਟਰੀ ਕਹਿੰਦੇ ਨੇ ਉਹਨੂੰ, ਉਹਦੀ ਕੀ ਕਰਨਗੇ ਵੀ ਅਸੀਂ ਜੀ ਟੈਸਟ ਕਰਾਉਣਾ ਤੁਹਾਡੀ ਫੂਡ ਠੀਕ ਆ ਜਾਂ ਨਹੀਂ। ਆਪਾਂ ਨੂੰ ਇੱਥੇ ਜਿਹੜੇ ਪਹਿਲਾਂ ਪਬਲਿਕ ਹੈਲਥ ਲੈਬੋਰਟਰੀਆਂ ਚੱਲਦੀਆਂ ਨੇ ਉਹਦਾ ਪਤਾ ਹੀ ਹੈ ਵੱਡੇ ਹਸਪਤਾਲਾਂ ਦਾ। ਸੋ ਜਿਹੜਾ ਹੈ ਇੰਨੇ ਐਜੂਕੇਸ਼ਨ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਜਿਹੜੇ ਸਕੂਲ ਖੋਲ੍ਹਣੇ ਨੇ ਜਾਂ ਜਿਹੜੇ ਵੀ ਉੱਥੇ ਇਨਫਰਾਸਟ੍ਰਕਚਰ ਡਿਵੈਲਪ ਕਰਨੀ ਹੈ, ਉਹ ਇਨਫਰਾਸਟ੍ਰਕਚਰ ਹੈ ਜਿਹੜੀ ਕਾਮਨ ਮੈਨ ਨੂੰ ਨਹੀਂ ਕੰਮ ਆ ਰਹੀ। ਸੋ ਤੁਸੀਂ ਪੈਸਾ ਪਹਿਲਾਂ ਠੀਕ ਨਹੀਂ ਰੱਖਿਆ, ਦੂਜਾ ਉਹਦੀ ਵਰਤੋਂ ਤੁਸੀਂ ਕਿਸੇ ਹੋਰ ਇੱਕ ਪਰਟੀਕੁਲਰ ਸੈਕਸ਼ਨ ਵਾਸਤੇ ਕਰਦੇ ਹੋ, ਦੂਜੇ ਨੂੰ ਡਿਪਰਾਈਵ ਕਰਦੇ ਹੋ। ਇਸ ਕਰਕੇ ਉਹ ਜਿਹੜਾ ਰੂਰਲ ਦਾ ਤੁਹਾਡਾ ਸਵਾਲ ਸੀ, ਇਸ ਟੋਟਲ ਬਜਟ ਰੂਰਲ ਦੇ ਅਗੇਂਸਟ। ਚਲੋ, ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਰੂਰਲ ਇੰਡੀਆ ਜਿਹੜਾ ਆਪਦੇ ਆਪ ਨੂੰ ਨਿਰਾਸ਼ ਮਹਿਸੂਸ ਕਰਦਾ ਪਿਆ, ਉਹ ਸਭ ਦੇ ਵਿਚਾਲੇ ਆਮ ਸ਼ਹਿਰੀ ਨੂੰ ਕੀ ਕੁਛ ਮਿਲਦਾ ਪਿਆ, ਇਹ ਸਵਾਲ ਵੀ ਅਸੀਂ ਰੱਖ ਰਹੇ ਹਾਂ ਅਤੇ ਇਹਨਾਂ ਸਵਾਲਾਂ ਦੇ ਜਵਾਬ ਵੀ ਅਸੀਂ ਲੈ ਰਹੇ ਹਾਂ। ਪਰ ਕੁੱਲ ਮਿਲਾ ਕੇ ਇਹ ਕਾਰਪੋਰੇਟਸ ਆ ਜਿਹੜਾ ਉਹ ਖੁਸ਼ ਹੋ ਰਿਹਾ, ਅਤੇ ਜਿਹੜਾ ਆਮ ਕਿਸਾਨ ਹੈ, ਆਮ ਪੇਂਡੂ ਕਾਰੀਗਰ ਹੈ, ਕਿਰਤੀ ਹੈ, ਉਹ ਨਿਰਾਸ਼ ਹੈ, ਅਤੇ ਇਸ ਨਿਰਾਸ਼ਾ ਦੇ ਵਿਚਾਲੇ ਉਹਨੂੰ ਅੰਕੜੇ ਦਿਖਾਏ ਜਾ ਰਹੇ ਵੱਡੇ ਵੱਡੇ, ਅਤੇ ਉਹ ਕਹਿੰਦਾ ਅੰਕੜੇ ਨਹੀਂ ਮੈਨੂੰ ਚਾਹੀਦੇ, ਮੈਨੂੰ ਸੋ ਜ਼ਮੀਨ 'ਤੇ ਮੈਨੂੰ ਮਿਲਿਆ ਕੀ ਹੈ। ਵਾਪਸ ਆ ਰਹੇ ਹਾਂ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ। ਕਾਰਪੋਰੇਟਸ ਵਿਰੁੱਧ ਦਿੱਲੀ ਦੇ ਵਾਰਡਾਂ ਡਟੇ ਕਿਸਾਨ, ਕੇਂਦਰ ਦੇ ਕਿਹੜੇ ਅੰਕੜਿਆਂ ਤੋਂ ਔਖੇ? ਡਾਕਟਰ ਖੋਸਲਾ, ਤੁਸੀਂ ਇਹ ਜੇ ਮੈਂ ਔਰਤਾਂ ਦੀ ਗੱਲ ਨਾ ਕੀਤੀ, ਨੌਜਵਾਨ ਦੇ ਸੈਗਮੈਂਟ ਦੀ ਗੱਲ ਨਾ ਕੀਤੀ, ਤਾਂ ਮੈਨੂੰ ਲੱਗਦਾ ਅਸੀਂ ਬਹੁਤ ਬੇਇਨਸਾਫੀ ਕਰਾਂਗੇ। ਔਰਤਾਂ ਅਤੇ ਨੌਜਵਾਨਾਂ ਨੂੰ ਕੀ ਮਿਲਿਆ ਸਰ? ਅਨਇੰਪਲੋਇਮੈਂਟ, ਬੇਰੁਜ਼ਗਾਰੀ, ਹੋਰ ਉਸ ਤੋਂ ਜ਼ਿਆਦਾ ਕੁਛ ਨਹੀਂ ਮਿਲਿਆ। ਜਿਹੜੀ ਆਲਰੇਡੀ ਜ਼ਿਆਦਾ ਸੀਗੀ,
उस दे वास्ते सरकार ने कुछ नहीं किया। जिहड़े मैं तुहानू दस्सिया वी जॉब्स एंड स्किल डिवेलपमेंट एक इदां दा प्रोजेक्ट सीगा जिस दे अंडर जिहड़ी एलोकेशन सीगी उहनू भी हुण घटाता। स्किल डिवेलपमेंट की असीं गल करी जांदे आ वी लोकां नू ताकि रुजगार मिलन, खास करके जिहड़ियां लेडीज़ ने पिंडां दे विच, क्योंकि जिन्नियां भी जिहड़ी लेडीज़ ने 11% ओवरऑल पॉपूलेशन है जिहड़ी लेडीज़ दी काम कर रही है, और इहदे चों 11% दे विचों भी ज़्यादातर जिहड़ियां ने उह शहरां दे विच ने औरतां काम कर रही हैं, पिंडां दे विच नहीं हैगियां। उहदे वास्ते कोई एक भी ਉਹਦੇ ਚ ਤਰਕ ਨਹੀਂ ਦਿੱਤਾ ਗਿਆ। ਇੱਕ ਚੀਜ਼ ਜਿਹੜੀ ਕੇਪੀ ਜੀ ਮੈਨੂੰ ਲੱਗਦਾ ਵੀ ਜਿਹੜੀ ਬਹੁਤ ਜ਼ਰੂਰੀ ਹੈ ਔਰ ਅਸੀਂ ਕਿਤੇ ਨਾ ਕਿਤੇ ਸ਼ਾਇਦ ਸਕਿੱਪ ਕਰ ਰਹੇ ਹਾਂ, ਉਹ ਹੈਗੀ ਹੈ ਡਿਸਇਨਵੈਸਟਮੈਂਟ ਨੂੰ ਲੈ ਕੇ। ਮਾਫ਼ ਕਰਨਾ ਮੈਂ ਥੋੜ੍ਹਾ ਜਿਹਾ ਡਿਵੀਏਟ ਹੋ ਕੇ ਗੱਲ ਕਰ ਰਿਹਾ। ਕਰੋ ਜੀ ਕਰੋ। ਜਿਹੜੀ ਡਿਸਇਨਵੈਸਟਮੈਂਟ ਕੀਤੀ ਹੈ ਨਾ ਸਰਕਾਰ ਨੇ, ਇੱਕ ਤੁਸੀਂ ਜੇ ਅੰਕੜਿਆਂ ਦੇ ਵਿੱਚ ਦੇਖੋ, ਪਿਛਲੇ ਸਾਲ ਜਿਹੜੀ ਸਰਕਾਰ ਨੇ ਕਿਹਾ ਸੀ 2,10,000 crore ਦੀ ਅਸੀਂ ਡਿਸਇਨਵੈਸਟਮੈਂਟ ਕਰਨੀ ਹੈ, ਜਿਹਦੇ ਚੋਂ ਐਕਚੁਅਲ 15,000 crore ਦੀ ਹੋਈ ਹੈ, ਜਦਕਿ ਸਰਕਾਰ ਜਿਹੜੀ ਕਲੇਮ ਕਰ ਰਹੀ ਹੈ ਉਹ 35,000 crore rupees ਤੱਕ ਦੀ ਕਲੇਮ ਕਰ ਰਹੀ ਹੈ। ਐਤਕੀ ਜੇ ਅਸੀਂ ਦੇਖਦੇ ਹਾਂ ਤਾਂ ਸਰਕਾਰ ਨੇ ਜਿਹੜਾ ਟੀਚਾ ਰੱਖਿਆ ਉਹ 1,75,000 crore ਦਾ ਰੱਖਿਆ ਨਾ। ਦੇਰ ਇਜ਼ ਸਰਟਨਲੀ ਅ ਪੈਰਾਡੌਕਸ। ਪੈਰਾਡੌਕਸ ਕਿਸ ਤਰ੍ਹਾਂ ਹੈਗੀ ਹੈ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਅਸੀਂ 2 banks ਵੇਚਣੀ ਹੈ, ਗਰਗ ਸਾਹਿਬ ਨੇ ਹੁਣੇ ਗੱਲ ਕੀਤੀ ਸੀ, ਜਨਰਲ ਇੰਸ਼ੋਰੈਂਸ ਕੰਪਨੀ ਵੇਚਣੀ ਹੈ, ਭਾਰਤ ਪੈਟਰੋਲੀਅਮ ਕਾਰਪੋਰੇਸ਼ਨ ਲਿਮਿਟਿਡ, ਭਾਰਤ ਹੈਵੀ ਇਲੈਕਟ੍ਰੀਕਲ ਲਿਮਿਟਿਡ, ਕੌਨਕੋਰ ਸ਼ਿਪਿੰਗ ਕਾਰਪੋਰੇਸ਼ਨ, ਗੇਲ, ਇੰਡੀਅਨ ਆਇਲ, ਇਹ ਸਾਰੀਆਂ ਈਵਨ ਸਟੇਡੀਅਮਸ ਤੱਕ ਵੇਚਣੇ ਹੈਗੇ ਨੇ। ਤਾਂ ਇਹ ਕਿੱਦਾਂ ਹੋ ਰਿਹਾ ਹੈਗਾ ਵੀ ਤੁਸੀਂ ਇੱਕ ਪਾਸੇ ਤਾਂ ਦੀਪਮ ਜਿਹੜਾ ਇਹਨਾਂ ਦਾ ਜਿਹੜੀ ਏਜੰਸੀ ਹੈ ਜਿਹਦੇ ਥਰੂ ਇਹ ਸਾਰਾ ਸਰਕਾਰੀ ਅਦਾਰਾ ਹੈ ਜਿਹੜਾ ਇਹਦੀ ਲਿਸਟ ਬਣਾਉਂਦਾ ਵੀ ਕਿਹਨਾਂ ਕਿਹਨਾਂ ਦੇ ਵਿੱਚ ਡਿਸਇਨਵੈਸਟਮੈਂਟ ਹੋਣੀ ਹੈ। ਬਈ ਇੱਕ ਪਾਸੇ ਤਾਂ ਤੁਸੀਂ ਡਿਸਇਨਵੈਸਟਮੈਂਟ ਦੀ ਗੱਲ ਕਰ ਰਹੇ ਹੋ, ਅੰਨੇਵਾਹ ਡਿਸਇਨਵੈਸਟਮੈਂਟ ਕਰਨੀ ਹੈ, ਦੂਜੇ ਪਾਸੇ ਜਿਹੜੀ ਹੈ ਸਰਕਾਰ ਜਿਹੜੀ ਹੈ ਉਹਦੇ ਚੋਂ ਪੈਸਾ ਘੱਟ ਰੈਵਨਿਊ ਜਨਰੇਟ ਕਰ ਰਹੀ ਹੈ, 1,75,000 crore ਪਿਛਲੇ ਸਾਲ ਜਦਕਿ 2,10,000 crore ਸੀਗਾ। ਉਹਦਾ ਕਾਰਨ ਇਹ ਹੈ ਕਿ ਸਰਕਾਰ ਐਤਕੀ ਡਿਸਇਨਵੈਸਟਮੈਂਟ ਤੋਂ ਵੀ ਇੱਕ ਕਦਮ ਗਾਂਹ ਵੱਧ ਗਈ ਹੈ। ਸਰਕਾਰ ਕਹਿੰਦੀ ਅਸੀਂ ਸਭ ਕੁਝ ਪ੍ਰਾਈਵੇਟ ਹੱਥਾਂ 'ਚ ਦੇ ਦੇਣਾ, ਪ੍ਰਾਈਵੇਟਾਈਜੇਸ਼ਨ ਕਰਨੀ ਹੈ, ਡਿਸਇਨਵੈਸਟਮੈਂਟ ਨੂੰ ਵੀ ਖਤਮ ਕਰਤਾ। ਡਿਸਇਨਵੈਸਟਮੈਂਟ ਦਾ ਤਾਂ ਮਤਲਬ ਸੀ ਨਾ 49% ਕਰਤਾ, 74% ਕਰਤਾ, 76% ਕਰਤਾ, 80-90% ਤੱਕ ਸਰਕਾਰ ਆਪਣਾ ਸ਼ੇਅਰ ਵੇਚਦੀ ਸੀ। ਐਤਕੀ ਤਾਂ ਉਹਨੇ ਇਹ ਕਹਿਤਾ ਵੀ ਅਸੀਂ ਡਿਸਇਨਵੈਸਟਮੈਂਟ ਤੋਂ ਵੀ ਗਾਂਹ ਵੱਧ ਕੇ ਐਤਕੀ ਤਾਂ ਪ੍ਰਾਈਵੇਟਾਈਜੇਸ਼ਨ ਕਰਨੀ ਹੈ। ਪਹਿਲਾਂ ਮਾਡਲ ਦੇਖੋ ਕੀ ਚੱਲ ਰਿਹਾ, ਏਅਰ ਇੰਡੀਆ ਔਰ ਜੇ ਅਸੀਂ ਇਹਨਾਂ ਦਾ ਦੇਖੀਏ BSNL ਦੀ, ਪਹਿਲਾਂ ਤਾਂ ਇਹਨਾਂ ਨੂੰ ਫੇਲ ਕਰ ਦਿਓ, BSNL ਨੂੰ ਆਕਸ਼ਨ ਦੇ ਵਿੱਚ ਨਾ ਲੈ ਕੇ ਜਾਓ, 4G ਦੀ ਆਕਸ਼ਨ ਦੇ ਵਿੱਚ ਨਾ ਲੈ ਕੇ ਜਾਓ, BSNL ਫੇਲ। ਲੈਟ ਮੀ ਕੰਪਲੀਟ ਸਰ। ਤੇ ਜਿਹੜਾ ਜੈੱਟ ਏਅਰਵੇਜ਼ ਹੈ ਉਹਨੂੰ, ਜੈੱਟ ਏਅਰਵੇਜ਼ ਜਿਹੜੀ ਹੈ ਉਹਨੂੰ ਸਲੋਟਸ ਨਾ ਦਿਓ। ਤੇ ਇੱਕ ਇੱਕ ਇਹਦੇ ਨਾਲ ਜਿਹੜੀ, ਕਿਉਂਕਿ ਇਹ ਜੁੜਦਾ ਹੈ, ਹੁਣ ਮੈਂ ਇਹਨੂੰ ਜੋੜਨ ਲੱਗਿਆ ਵੀ ਜਿਹੜੀ ਆਪਾਂ ਸਵਾਲ ਤੇ ਗੱਲ ਕਰ ਰਹੇ ਸੀਗੇ, ਬਈ ਜੇ ਇੱਕ ਵਾਰੀ ਇਹਨਾਂ ਦੀ ਸਾਰਿਆਂ ਦੀ ਸੇਲ ਹੋ ਜਾਏਗੀ, ਜਦੋਂ ਇਹ ਸਾਰੇ ਇੱਕ ਵਾਰੀ ਵਿਕੇ, ਕੱਲ ਨੂੰ ਜੇ ਕੋਈ ਸੰਕਟ ਦੀ ਘੜੀ ਆਉਂਦੀ ਹੈ ਤਾਂ ਸਰਕਾਰ ਨੇ ਕਿਹਦੇ ਵੱਲ ਦੇਖਣਾ? ਜਿਹੜੀ 35% ਦੀ ਸਰ ਨੇ ਗੱਲ ਕੀਤੀ ਹੈ ਗਰਗ ਸਾਹਿਬ ਨੇ, ਵੀ ਉਹ ਤਾਂ ਬੋਰਿੰਗਸ ਵੱਲ ਨੂੰ ਚਲੇ ਗਏ, ਅਸੀਂ ਫਿਰ ਮੁੜ ਕੇ ਉਧਾਰ ਲੈਂਦੇ ਰਹਿ ਜਾਵਾਂਗੇ, ਅਸੀਂ ਸਾਰੇ ਪਾਸੇ ਇਹੀ ਦੇਖਦੇ ਰਹੋ। ਹਜੇ ਤਾਂ ਕੀ ਹੁੰਦਾ ਵੀ ਇਹਨਾਂ 'ਚੋਂ ਜਿਹੜਾ ਪੈਸਾ ਸਾਡੇ ਕੋਲ ਆਉਂਦਾ ਅਸੀਂ ਉਸ ਪੈਸੇ ਨੂੰ IEBR ਦਾ ਇੱਕ ਹੈੱਡ ਹੁੰਦਾ ਉਹਦੇ 'ਚ ਲਿਜਾ ਕੇ ਲੋਕਾਂ ਦੇ ਪ੍ਰਤੀ ਉਹਨੂੰ ਖਰਚ ਕਰਦੇ ਹਾਂ, ਜਿੱਥੇ ਕਾਮਨ ਮੈਨ ਨੂੰ ਕੁਛ ਕੀਤਾ ਜਾ ਸਕੇ, ਉਹਨਾਂ ਦੀਆਂ ਨੌਕਰੀਆਂ ਲਵਾਈਆਂ ਜਾ ਸਕਣ, ਫੀਮੇਲ ਦਾ ਜਾਂ ਬੱਚਿਆਂ ਦਾ ਧਿਆਨ ਰੱਖਿਆ ਜਾ ਸਕੇ, ਕੱਲ ਨੂੰ ਇਹ ਬਿਲਕੁਲ ਖਤਮ ਹੋ ਜਾਏਗਾ। ਅਗਲਾ ਟਾਰਗੇਟ ਸਰ LIC ਹੈ। ਅਗਲਾ ਟਾਰਗੇਟ LIC ਹੈ, ਆਫਕੋਰਸ LIC ਹੈ। LIC ਨੂੰ ਸਰਕਾਰ ਨੇ ਪਿਛਲੇ ਸਾਲ ਵੈਲਿਊਏਸ਼ਨ ਪਵਾ ਲਈ ਹੈ, 30 lakh crore ਦੇ ਆਲੇ ਦੁਆਲੇ ਇਹਦੀ ਵੈਲਿਊਏਸ਼ਨ ਪਈ ਹੈ, ਔਰ ਸਰਕਾਰ ਇਹਦਾ IPO ਲੈ ਕੇ ਆ ਰਹੀ ਹੈ ਇਸ ਸਾਲ। ਅੱਜ ਦੇ ਬਜਟ ਦੇ ਵਿੱਚ ਜਿਹੜੀ ਘੋਸ਼ਣਾ ਹੋਈ ਹੈ ਵੀ ਸਰਕਾਰ IPO ਲੈ ਕੇ ਆਏਗੀ, ਇਹਨੂੰ ਸਟਾਕ ਮਾਰਕੀਟ ਦੇ ਵਿੱਚ ਲੈ ਕੇ ਜਾਓ, ਇਹਨੂੰ ਵੀ ਪ੍ਰਾਈਵੇਟ, ਕਿਉਂਕਿ ਹੁਣ ਸਿਰਫ 2 ਰਹਿ ਗਏ ਹੈ, ਇੱਕ LIC ਰਹਿ ਗਿਆ ਸਰਕਾਰ ਦੇ ਕੋਲ, ਦੂਜਾ ਹੈਗਾ ਪ੍ਰੋਵੀਡੈਂਟ ਫੰਡ ਜਿਹਦੇ 10 lakh crore rupees ਪਿਆ, 30 lakh crore rupees ਸਰਕਾਰ ਦੇ ਕੋਲ LIC ਦੇ ਵਿੱਚ ਪਿਆ, ਇਸ ਤੋਂ ਇਲਾਵਾ ਬਾਕੀ ਸਾਰੇ ਜਿੰਨੇ ਸਰੋਤ ਸੀਗੇ ਖਤਮ ਹੋ ਚੁੱਕੇ ਹਨ ਸਰਕਾਰ ਕੋਲ। ਸਰ ਮੈਂ ਇੰਸ਼ੋਰੈਂਸ ਕਰਾਇਆ LIC 'ਚ, ਮੈਂ ਕੱਢ ਲਾਂ ਪੈਸੇ, ਕੀ ਕਰਾਂ ਉਹਦਾ? ਨਹੀਂ ਹਜੇ ਨਾ ਕੱਢੋ ਜੀ, ਹਜੇ ਸਰਕਾਰ ਹੌਲੀ ਹੌਲੀ ਜਾਏਗੀ, ਇੱਕਦਮ ਨਹੀਂ ਜਾਏਗੀ, ਪਰ ਹੌਲੀ ਹੌਲੀ ਸਰਕਾਰ ਨੇ ਦੇਖੋ, ਜਦੋਂ ਸਟਾਕ ਮਾਰਕੀਟ ਜਿਹੜੀ ਹੈ ਇੱਕ ਪਕਾਨਾ ਬਣਿਆ ਹੋਇਆ, ਬਾਹਰੋਂ ਦੀ ਪੈਸਾ ਆ ਰਿਹਾ, 0% ਉੱਤੇ ਅਮਰੀਕਾ ਦੇ ਵਿੱਚ ਵਿਆਜ ਹੈ, ਉੱਥੋਂ ਦੀ ਪੈਸਾ ਲੈ ਕੇ ਇੱਥੇ ਅਦਾਨੀ ਔਰ ਅੰਬਾਨੀ ਦੀ ਕੰਪਨੀਆਂ ਦੇ ਵਿੱਚ ਪੈਸਾ ਲੱਗਾ, ਜਿਹਦੇ ਕਰਕੇ ਸਟਾਕ ਮਾਰਕੀਟ ਜਿਹੜੀ ਹੈ ਉੱਪਰ, ਜਿਹਨਾਂ ਲੋਕਾਂ ਨੇ ਸਟਾਕ ਮਾਰਕੀਟ ਦੇ ਵਿੱਚ ਵੀ ਪੈਸਾ ਲਾਇਆ ਉਹਨਾਂ ਨੂੰ ਪੁੱਛੋ, ਕਿਆ ਉਹਨਾਂ ਦੇ ਪ੍ਰੋਪੋਰਸ਼ਨੇਟਲੀ ਉਹਨਾਂ ਨੂੰ ਡਿਵੀਡੈਂਡ ਮਿਲੇ ਨੇ? ਨਹੀਂ ਮਿਲੇ। ਇਹ ਸਿਰਫ ਕੁਝ ਕੰਪਨੀਆਂ ਹੈ ਜਿਹੜੀਆਂ ਸਟਾਕ ਮਾਰਕੀਟ ਨੂੰ ਖਿੱਚ ਰਹੀਆਂ ਨੇ, ਉਹੀ ਕੰਪਨੀਆਂ ਜਿਹੜੀਆਂ ਨੇ ਚੱਲ ਰਹੀਆਂ। ਪਕਾਨਾ ਬਣਿਆ, ਕੱਲ ਨੂੰ ਜਦੋਂ ਪੈਸਾ ਵਾਪਸ ਗਿਆ ਇੱਥੋਂ, ਸਟਾਕ ਮਾਰਕੀਟ ਵੀ ਗਿਰ ਜਾਣੀ ਹੈ। ਸਰ ਪੈਸੇ ਖਿੱਚਣ ਦੀ ਸਰ FDI ਹੋਣਾ ਚੰਗੀ ਗੱਲ ਹੈ? 74% FDI ਹੋਣਾ ਚੰਗੀ ਗੱਲ ਹੈ?
नहीं चंगी गल बिल्कुल नहीं, क्योंकि पर सरकार दे कोल इस वेले होर कोई हीला भी रह गया क्योंकि इन्ने माड़े कदम असीं चके आ हुण साडे कोल सिर्फ एफडीआई रह गया। जिस तरह अज सर ने गल कीती है, गर्ग साहब ने बोरिंग्स दी असीं गल कीते, अज साडे कोल इक आखरी स्रोत है जिहड़ा एफडीआई नूं असीं यूज कर रहे हैं। ठीक है डाटा करके, एक आखरी सवाल तुहानूं करना चाहुंदा सर, साडे कोल आखरी स्रोत एफडीआई है। डाटा करके मेरा सवाल यह है कि असीं बजट रखते हैं जिवें घरे घरे बजट रख्या जांदा है कि भाई इन्ना खर्चा होगा इन्ना खर्चा होगा। इस वक्त बजट जो आ रहा सी सर, कोई खुशी नहीं सी, कोई उलास नहीं सी, किसी ने कोई पूछा नहीं गा, सानू भी फोन करके नहीं पूछा भी भाई आज की मिलेगा की घटेगा की वधेगा। सारे कहते ठीक है आ रहा है, सारा ऐ लगता कि बस आई वॉश है। डट करके ऐ क्यों लगता पाया? देखो गल ये होंगी है, पहला जब बजट आता सी उदो दो तीनों दे च इंटरस्ट होंगे सी लोगों के, एक तो बिजनेस वालों का इंटरस्ट होंदा सी भी किहड़ियां आर्टिकल के उत्ते सरकार टैक्स लाएगी ਕਿਹੜੀਆਂ 'ਚ ਟੈਕਸ ਘਟਾਏਗੀ। ਉਹਦੇ ਵਿੱਚ ਗਾਹਕ ਦਾ ਵੀ ਹੁੰਦਾ ਵੀ ਯਾਰ ਕਿਹੜੀ ਚੀਜ਼ ਮਹਿੰਗੀ ਹੋ ਜਾਣੀ ਹੈ, ਕਿਹੜੀ ਸਸਤੀ ਹੋ ਜਾਣੀ ਹੈ। ਦੁਕਾਨਦਾਰਾਂ ਦਾ ਵੀ ਹੁੰਦਾ ਕਿਹੜਾ ਸਾਡੇ ਕੋਲ ਮਾਲ ਪਿਆ ਕਿਹੜਾ ਨਹੀਂ, ਇੱਕ ਤਾਂ ਉਹ ਹੁੰਦਾ। ਦੂਜਾ ਉਹਦੇ 'ਚ ਹੁੰਦਾ ਵੀ ਸਰਕਾਰ ਆਮ ਲੋਕਾਂ ਵਾਸਤੇ ਕਿਹੜੀਆਂ ਕਿਹੜੀਆਂ ਰਾਹਤਾਂ ਦੇਵੇਗੀ, ਜੋਬ ਕਿਵੇਂ ਕ੍ਰੀਏਟ ਕਰੇਗੀ, ਐਜੂਕੇਸ਼ਨ 'ਚ ਕੀ ਕਰੇਗੀ ਅਤੇ ਹੈਲਥ 'ਚ ਕੀ ਕਰੇਗੀ, ਅਤੇ ਲੋਕਾਂ ਦੇ ਜਿਹੜੇ ਹੋਰ ਸਹੂਲਤਾਂ ਦੀਆਂ ਨੇ, ਸੋਸ਼ਲ ਸਿਕਿਉਰਿਟੀ 'ਚ ਕੀ ਕਰੇਗੀ, ਐਗਰੀਕਲਚਰ 'ਚ ਕੀ ਕਰੇਗੀ, ਇੰਡਸਟਰੀ 'ਚ ਕੀ ਕਰੇਗੀ, ਟ੍ਰੇਡ 'ਚ ਕੀ ਕਰੇਗੀ, ਤਾਂ ਕਿ ਉਹਦੇ ਨਾਲ ਇਸ ਇਨਫਰਾਸਟਰਕਚਰ ਡਿਵੈਲਪਮੈਂਟ ਕੀ ਕਰੇਗੀ, ਉਹਦੇ ਨਾਲ ਮਲਟੀਪਲ ਸਪਿਨ ਆਫ ਇਫੈਕਟ ਕਹਿੰਦੇ ਨੇ, ਖੋਸਲ ਸਾਹਿਬ ਤਾਂ ਜ਼ਿਆਦਾ ਇਸ ਨੂੰ ਜਾਣਦੇ ਨੇ ਇਕੋਨੋਮਿਸਟ ਹੋਣ ਕਰਕੇ, ਉਹ ਸਪਿਨ ਆਫ ਜਿਹੜੇ ਇਫੈਕਟ ਹੁੰਦੇ ਉਹ ਅੱਜ ਕੀ ਹੋ ਰਿਹਾ, ਅੱਜ ਇਹ ਹੋ ਰਿਹਾ, ਅੱਜ ਇਹ ਸਰਕਾਰ ਉਸ ਨੜਾਕ ਬੱਚੇ ਦੀ ਤਰ੍ਹਾਂ, ਮੈਨੂੰ ਕਹਿਣ 'ਚ ਕੋਈ ਸ਼ਰਮ ਨਹੀਂ ਹੈ, ਜਿਹਦੇ ਬਾਪ ਦਾਦੇ ਨੇ ਜਾਇਦਾਦ ਬਣਾਈ ਸੀ ਉਹ ਆਪਦੀ ਜ਼ਮੀਨ ਵੇਚ ਰਿਹਾ, ਜ਼ਮੀਨ ਵੇਚਣ ਤੋਂ ਬਾਅਦ ਜ਼ਮੀਨ ਤਾਂ ਹੁਣ ਵੇਚ ਰਿਹਾ, ਉਹ ਕਹਿੰਦਾ ਸੰਦੂਕ ਵੀ ਵੇਚ ਦਿਉ, ਆਹ ਬਾਲਟੀ ਵੀ ਵੇਚ ਦਿਉ, ਆਹ ਸਮਾਨ ਵੀ ਵੇਚ ਦਿਉ। ਫਿਰ ਕਹਿੰਦਾ ਦੂਜੇ ਨੂੰ ਕਹੋ ਯਾਰ ਤੂੰ ਆ ਕੇ ਇੱਥੇ ਪੈਸੇ ਲਾ ਲੈ, ਫੋਰਨ ਡਾਇਰੈਕਟ ਇਨਵੈਸਟਮੈਂਟ ਹੈ ਕੀ, ਤੂੰ ਆ ਕੇ ਪੈਸੇ ਲਾ ਲੈ, ਤੂੰ ਆ ਕੇ ਇੱਥੇ ਪ੍ਰਚੂਨ ਸੌਦਾ ਵੇਚ, ਤੂੰ ਦੁਕਾਨ ਖੋਲ੍ਹ ਸਾਡੇ, ਨਹੀਂ ਸਾਤੋਂ ਨਹੀਂ, ਜਾਣੀ ਕਿ ਉਹਦੇ ਦੁਕਾਨਾਂ ਵੀ ਐਫਡੀਆਈ ਪ੍ਰਚੂਨ ਹੈ ਜਿਹੜੀ, ਜਿਹਨੂੰ ਖੁਦਰਾ ਵਪਾਰ ਕਹਿੰਦੇ ਨੇ, ਇਹ ਖੁਦਰਾ 'ਚ ਐਫਡੀਆਈ ਅਡੋਪ ਕਰੀ ਹੈ ਇਹਨਾਂ ਨੇ। ਸੋ ਇਹਦਾ ਅਸਰ ਕੀ ਹੋ ਰਿਹਾ, ਸੋਸ਼ਲ ਸਿਕਿਉਰਿਟੀ ਘੱਟ ਰਹੀ ਹੈ, ਇਹ ਕਹਿੰਦੇ ਨੇ ਅਸੀਂ ORP ਦੇਣੀ ਹੈ, ਪੈਨਸ਼ਨ ਦਾ ਡਿਫੈਂਸ ਦਾ ਜਿਹੜਾ ਬਜਟ ਉਹ 7,000 ਕਰੋੜ ਘਟਾਤਾ, ਜੇ 7,000 ਕਰੋੜ ਰੁਪਇਆ ਪੈਨਸ਼ਨ ਬਜਟ ਕਰਿਆ ਡਿਫੈਂਸ ਵਾਲਿਆਂ ਦਾ ਤਾਂ ਇਹਦਾ ਮਤਲਬ ਉਹਨਾਂ ਦੀ ORP ਨਹੀਂ ਮਿਲੇਗੀ। ਇੱਦਾਂ ਹੀ ਸੋਸ਼ਲ ਸਿਕਿਉਰਿਟੀ ਜਿਹੜੀਆਂ ਪੈਨਸ਼ਨਾਂ ਦਾ ਬਜਟ ਹੈ ਉਹ 12,000 ਕਿੰਨਾ ਕਰੋੜ ਘਟਿਆ। ਸੋ ਜਦ ਤੁਸੀਂ ਸੋਸ਼ਲ ਸਿਕਿਉਰਿਟੀ ਸਕੀਮਾਂ ਘਟਾ ਰਹੇ ਹੋਗੇ, ਹੋਸਲ ਸਾਹਿਬ ਨੇ ਤਾਂ ਬੜੀ ਡਿਟੇਲ ਦੱਸਤੀ ਹੈ, ਇਕੋਨੋਮਿਸਟ ਨੇ ਸਾਰਾ ਕੁਝ ਜਾਣਦੇ ਨੇ, ਹਰ ਚੀਜ਼ ਦੇ ਉੱਤੇ ਇਹਨਾਂ ਨੇ ਇੱਕ ਨੈਗੇਟਿਵ ਸਲਾਈਡ ਡਾਊਨ ਲਿਆ, ਇੱਕ ਇਹ ਮਦਾਰੀ ਵਾਲਾ ਖੇਡ ਕਰਿਆ, ਜਗਲਰੀ ਆਫ ਵਰਡਸ, ਉਹ ਜਗਲਰੀ ਆਫ ਵਰਡਸ ਦੇ ਨਾਲ ਲੋਕਾਂ ਨੂੰ ਐਤਕੀ ਇਹਨਾਂ ਦੀ ਹਾਲਤ ਮਾੜੀ ਹੋ ਗਈ ਕਿ ਹੁਣ ਜਗਲਰੀ ਆਫ ਵਰਡ ਨਾਲ ਵੀ ਕੋਈ ਝੂਠ ਨਹੀਂ ਦਿਖਾ ਸਕੇ। ਇਸ ਕਰਕੇ ਆ ਜਿਹੜਾ ਤੁਸੀਂ ਕਹਿੰਦੇ ਕੋਈ ਕੋਈ ਉਤਸ਼ਾਹ ਨਹੀਂ ਹੈ, ਇਸ ਕਰਕੇ ਉਤਸ਼ਾਹ ਨਹੀਂ ਹੈ ਕਿ ਐਤਕੀ ਝੂਠ ਲੁਭ ਨਹੀਂ ਬਣਾ ਸਕੇ ਜਾਦੂਗਰੀ ਦੀ, ਤਾਂ ਕਿ ਅਸਲੀ ਤਾਂ ਪਹਿਲਾਂ ਵੀ ਨਹੀਂ ਕਰਦੇ ਸੀ। ਮੈਂ ਆਖਰੀ ਪੁਆਇੰਟ ਤੁਹਾਡੇ ਤੋਂ ਦੁਬਾਰਾ ਲੈ ਰਿਹਾ ਸਰ, ਸੋਸ਼ਲ ਸਿਕਿਉਰਿਟੀ ਨੂੰ ਹੋਰ ਜ਼ਿਆਦਾ ਖਤਰਾ ਪੈਦਾ ਹੋ ਗਿਆ ਡਾਕਟਰ ਗਰਗ? ਬਿਲਕੁਲ 100% ਹੋ ਗਿਆ, ਜਿਵੇਂ ਖੋਸਲ ਸਾਹਿਬ ਨੇ ਇੱਕ ਗੱਲ ਦੱਸੀ ਤੁਸੀਂ ਜੇ ਨੋਟ ਕਰੀ ਹੋਵੇ, ਜਿਹੜੇ ਰੂਰਲ ਏਰੀਏ 'ਚ ਜੋਬ ਨੇ, ਜਿਹੜਾ ਮਨਰੇਗਾ ਦੇ ਜੋਬ ਹੈ ਹੀ ਮੈਕਸੀਮਮ ਰੂਰਲ ਏਰੀਏ 'ਚ, ਮਨਰੇਗਾ ਦਾ ਕਿੰਨਾ ਬਜਟ ਘਟਾਤਾ, ਜਿਹੜਾ 40,000 ਕਰੋੜ 35,000 ਕਰੋੜ ਘਟਾਤਾ, 75,000 ਕਰੋੜ ਰਹਿ ਗਿਆ, ਅਤੇ ਉਹ ਜੋਬ ਖਤਮ ਹੋ ਗਏ। ਸੋ ਇਹਦੇ ਨਾਲ ਉਹ ਮਨਰੇਗਾ ਇੱਕ ਸਾਡੇ ਸੋਸ਼ਲ ਸਿਕਿਉਰਿਟੀ ਹੈ, ਦੂਜੀ ਗੱਲ ਜਿਹੜੇ ਬੁਢਾਪਾ ਪੈਨਸ਼ਨਾਂ ਨੇ, ਵਿਧਵਾ ਪੈਨਸ਼ਨਾਂ ਨੇ, ਜਿਹੜੀਆਂ ਰਿਟਾਇਰੀ ਦੀਆਂ ਪੈਨਸ਼ਨਾਂ ਨੇ, ਉਹ ਸਾਰੀਆਂ ਸੋਸ਼ਲ ਸਿਕਿਉਰਿਟੀ ਮੈਜਰਸ ਨੇ, ਓਲਡ ਏਜ ਪੈਨਸ਼ਨ ਨੇ, ਇਹ ਸਾਰੀਆਂ ਸੋਸ਼ਲ ਸਿਕਿਉਰਿਟੀ ਮੈਜਰਸ ਦੇ ਵਿੱਚੋਂ ਗਵਰਨਮੈਂਟ ਆਫ ਇੰਡੀਆ ਜਿਹੜੀ ਸੀ ਉਹ ਆਪਦੇ ਫੰਡ ਸਲੈਸ਼ ਕਰੀ ਆ, ਸਟੇਟਾਂ ਕੋਲ ਪੈਸਾ ਪਹਿਲਾਂ ਹੀ ਨਹੀਂ। ਇਸ ਕਰਕੇ ਜਿਹਨੂੰ ਮਾੜਾ ਮੋਟਾ 750 ਮਿਲੀ ਸੀ, ਕਿਸੇ ਨੂੰ 1500 ਮਿਲੀ ਸੀ, ਉਹ ਵੀ ਗਈ, ਇਦੋਂ ਅੱਗੇ ਸੋਸ਼ਲ ਸਿਕਿਉਰਿਟੀ ਦੇ ਵਿੱਚ ਫੂਡ ਵੀ ਹੈ, ਫੂਡ ਫਾਰ ਵਰਕ, ਫਿਰ ਮਿਡ ਡੇ ਮੀਲ, ਫਿਰ ਹੈਗਾ ਜਿਹਨੂੰ ਆਟਾ ਦਾਲ ਸਕੀਮ ਕਹਿੰਦੇ ਨੇ। ਸੋ ਕਿਉਂਕਿ ਜਿਹੜਾ ਮੈਂ ਪਹਿਲਾਂ ਹੀ ਵੇਅਰ ਹਾਊਸ ਵਾਲੀ ਗੱਲ ਕਰੀ ਹੈ ਵੀ ਪਰਚੇਜ ਸਟਾਕਿੰਗ ਦਾ ਇਹ ਘਟਾ ਰਹੇ ਨੇ, ਉਹਦਾ PDF ਸਿਸਟਮ ਵੀ ਇਫੈਕਟ ਹੋਏਗਾ। ਸੋ ਸਾਡੀ ਰੋਟੀ ਵੀ ਜਾਏਗੀ, ਸਾਡੀ ਸਿਹਤ ਵੀ ਜਾਏਗੀ, ਸਾਡੀ ਸਿੱਖਿਆ ਵੀ ਜਾਏਗੀ, ਸਾਡਾ ਜੋਬ ਵੀ ਜਾਏਗਾ, ਸਾਨੂੰ ਸੋਸ਼ਲ ਸਿਕਿਉਰਿਟੀ ਵੀ ਜਾਏਗੀ, ਅਤੇ ਨਾਲ ਜਿਹੜਾ ਮਾੜਾ ਮੋਟਾ ਸਾਡੇ ਕੋਲ ਕਿਤੇ ਆਪੇ ਕਰਨ ਦਾ ਧੰਦੇ ਕਰਨ ਦਾ ਸੋਰਸ ਆ ਉਹ ਖਤਮ ਹੋਏਗਾ, ਅਤੇ ਸਾਡੀਆਂ ਜਾਇਦਾਦਾਂ ਜਿਹੜੀਆਂ ਜ਼ਮੀਨ ਹੈ, ਦੁਕਾਨ ਹੈ, ਸ਼ੋਰੂਮ ਹੈ, ਉਹ ਵੀ ਜਾਣਗੇ। ਕਿਉਂਕਿ ਇਹਨਾਂ ਨੇ ਫੈਸਲਾ ਕੱਢਿਆ ਸਾਰਾ ਕਾਰਪੋਰੇਟ ਦਾ ਕਿ ਕਾਰਪੋਰੇਟ ਹੀ ਤਾਂ ਸਾਰੇ ਅਸਾਸਿਆਂ 'ਤੇ ਕਬਜ਼ਾ ਕਰੇ ਅਤੇ ਉਹ ਕੱਚਾ ਮਾਲ ਬਣਾਏ, ਕਾਰਪੋਰੇਟ ਹੀ ਆਪਦੇ ਕਾਰਖਾਨਿਆਂ 'ਚ ਪੱਕਾ ਮਾਲ ਬਣਾਏ, ਕਾਰਪੋਰੇਟ ਹੀ ਉਸ ਨੂੰ ਆਪਦੇ ਮਾਲ ਦੇ ਵਿੱਚ ਵੇਚੇ, ਕਿ ਸਾਰੇ ਕਾਰਜ ਵਾਸਤੇ ਉਹ
ਬਨੌਟੀ ਬੁੱਧੀ ਨੂੰ ਵਰਤੇ ਬੰਦਿਆਂ ਨੂੰ ਵਿੱਚੋਂ ਬਾਹਰੋਂ ਕੱਢਦੇ। ਚਲੋ ਬਹੁਤ ਧੰਨਵਾਦ, ਠੀਕ ਹੈ, ਬਹੁਤ ਧੰਨਵਾਦ ਡਾਕਟਰ ਗਰਗ ਤੁਹਾਡਾ, ਰਾਜੀਵ ਖੋਸਲਾ ਤੁਹਾਡਾ ਵੀ ਬਹੁਤ ਧੰਨਵਾਦ, ਬਹੁਤ ਡਿਟੇਲ ਵਿੱਚ ਤੁਸੀਂ ਦੋਨਾਂ ਨੇ ਜਾਣਕਾਰੀ ਦਿੱਤੀ ਹੈ। ਕੁੱਲ ਮਿਲਾ ਕੇ ਇਹਨਾਂ ਨੇ ਕਿਹਾ ਕਿ ਮਸ਼ੀਨਾਂ ਜਿਹੜੀਆਂ ਕੰਮ ਕਰਿਆ ਕਰਨਗੀਆਂ, ਜ਼ਮੀਨਾਂ ਤੁਹਾਡੇ ਤੋਂ ਖੋਲੀਆਂ ਜਾਣਗੀਆਂ, ਕਾਰਪੋਰੇਟਸ ਰਾਜ ਕਰਨਗੇ, ਅਤੇ ਤੁਸੀਂ ਸੋਚ ਸਕਦੇ ਹੋ ਸੋਸ਼ਲ ਸਿਕਿਉਰਿਟੀ ਤੁਹਾਨੂੰ ਕਿੰਨੀ ਮਿਲੇਗੀ। ਇਹ ਦੋਨੋਂ ਪੈਨਲਿਸਟ ਕਹਿ ਰਹੇ ਆ, ਤੁਸੀਂ ਆਪ ਵਿਸ਼ਲੇਸ਼ਣ ਕਰਕੇ ਦੇਖ ਲਿਓ ਤੁਹਾਨੂੰ ਮਿਲਿਆ ਕੀ ਹੈ। ਮੈਨੂੰ ਤਾਂ ਕੁਛ ਨਹੀਂ ਮਿਲਿਆ। ਬਹੁਤ ਧੰਨਵਾਦ।